सत श्री अकाल नमस्कार वर्ल्ड पंजाबी टीवी देख रहे सारे दर्शकों का स्वागत है। ते इस वक्त पंजाब दी महामारी खिलाफ लड़ाई विच सब तो मोरी महकमा है पंजाब दा सेहत महकमा। जी हाँ, फ्रंटलाइन वर्कर्स है ने पंजाब दे सेहत वर्कर्स, ते इस वक्त उन्हां दी अगुवाई कर रहे पंजाब दे सेहत मंत्री सरदार बलबीर सिंह सिद्धू साडे नाल जुड़ रहे ने। बहुत बहुत स्वागत है बलबीर सिंह सिद्धू जी वर्ल्ड पंजाबी टीवी ते। सत श्री अकाल जी, मेरे वालों सारे श्रोताओं तुहानू करां लक्की जी। इस वक्त दर्शकों को दस दिए भी पंजाब दे विच लगभग 38,000 तो वध जिहड़े सैंपल ने वो भरे गए हैगे ने बीते लगभग 1.5-2 महीने के वक्त के दौरान, ते 1700 लगभग 1750 लोग जिहड़े पॉजिटिव पाए गए, 151 लोग ठीक भी हो चुके ने, जो कि मौतों का जिहड़ा अंकड़ा है वह 29 का है। इस पूरी महामारी के दौरान इस महकमे में बहुत चुनौतियां दरपेश हुई, तो चुनौतियां उस वक्त होर बढ़ जाती हैं जो विरोधी पार्टियां इल्जामां ते तौहमतां ते तिखे जिहड़े तीर हैगे ने उन्हां दा सामना भी महकमे नूं नाल नाल करना पै, खास करके खुद सेहत मंत्री साहब नूं। बलबीर सिद्धू जी, सब तो पहला तां इस लड़ाई विच आपां की मानदे हां, महामारी खिलाफ जंग विच पंजाब दा सेहत महकमा पास हो चुका है, पॉइंटां ते पास हो रहा है या चंगे नंबरां नाल मैरिट ते पास हुंदा नजर आया, अपने महकमे की कारगुजारी नूं किवें वेख रहे हो? देखो लखी जी, जिहड़ी इह महामारी सी इह अणकियासी सी, तो किसी थ्रूआउट वर्ल्ड गल का पता नहीं सी कि कोई साढ़े का एड्डा बड़ा पहाड़ वाला है, जिमें आप कहना नवा नवा सरमाया तो ऑल प्रजेंट वो गल ये है बवाली की कि भी ये सारे संसार की जोड़ा जिन्ना सिस्टम से उन सारे तहस नहस करके रखता, चाहे जो बड़े बड़े मुल्क से वह भी सारे काफ़ी, मैं कल रात ट्रंप का बयान देख रहा वह भी अरदासा सारे साढ़े उत्तर जो धर्म के लोग से वह भी परमात्मा अगे अरदास करते कि भी ये तो साढ़ा पिछले छुटे तो साढ़े बंदा एक चंगी लाइफ मिले तो वह चंगी लंबी जिंदगी जान। तो इस तरह ही पंजाब दे विच भी जो साढ़े इस गल का प्रकोप होया, पर साढ़े सूबे के मुख्यमंत्री साहब की सहजी अगवाई ला लो तो उन्होंने उच्ची सोच ला लो या दूरदेशी ला लो कि उन्होंने इस गलू बहुत सीरीयसली लिया, और सीरीयसली तो बाद उन्होंने सब तो पहला हिंदुस्तान में मतदान किया, हिंदुस्तान में सब तो पहला कर्फ्यू लाने वाले साढ़े मुख्यमंत्री सन, तो ये साड़ी सरकार का सब तो बड़ा जिहड़ा साड़ी जित है इस बीमारी संभालने के असं कामयाब हो। कारण से साढ़े क्यों उस समय कर्फ्यू तो लॉकडाउन लाना जरूरी सगा कि जो जो सर्दियों दिनों में साढ़े जिन्हें भी जोड़े एन आर आई भरा ने भैन ने या वीर ने वो सारे इतने अपने देश के वापस आते हैं, वो सोशल समागमों के ब्याह शादी के सारे आते हैं, जो अपने बच्चों ने शादियां करने वास्ते आते हैं, जो फिर वो छुट्टियां बिता वास्ते इतने आते हैं, और उदू पहला यूरोप से बाकी जो वर्ल्ड से यदि लपेट च आ चुका है, जिवें इटली बहुत बड़े पद्धर तो उदू पहला हो चुका है, साढ़े भी तकरीबन इटली तो यह ट्रैवल होकर इतने आया, तो असी उस गलू संभाला कि साढ़े कुछ छड़िया दो बड़े कीमती जाना साहब बलदेव सिंह साहब हरभजन सिंह जोड़े कि दोनों कट्ठे गए से उन्होंने अपनी जान तक थोड़े पे उन्होंने इस गल सीरीयसली नहीं लिया, उन्होंने शायद ये बीमारी बारे ज्ञान नहीं सी, उसकी सेहत इन्नी चंगी सी कि समझ शायद असी काबू पा रहे, पर जो साढ़े को पहुंचे तक वो काफ़ी सिक हो चुके थे। तो उदू बाद सब तो फिर दूजा जो एक साढ़े एयरपोर्ट पर अमृतसर पर भाई गुरदीप सिंह सिंह ना शायद जोड़े कि हुशियारपुर डिस्ट्रिक्ट बिलोंग कर रहे थे, उन्होंने एयरपोर्ट पर स्क्रीनिंग के सारे को पता लग गया कि अपना ये पॉजिटिव है, तो कुदरती बाई चांस उनके वाइफ तो उनका बेटा भी उन्हें ना सके, तो उन्होंने भी थोड़ा पहला बेटे का रिजल्ट भी पॉजिटिव आया, पर उन्होंने लैब ने अपने कर ओनली गुरदीप सिंह जो है पॉजिटिव है, बाकी दोनों नेगेटिव है। तो सानू उस गल तो फिर साडा एक काम शुरू हो गया, तो असं लगातार लड़ाई लड़ते रहे, और फिर असी सर बलदेव सिंह का जो सोशल कंटैक्ट से जो नाल साथियों के जो बाबा जी नाल गए थे वो महापुरुषों के कॉन्टैक्ट से सारा देता, तो वो हुशियारपुर से आम तौर पर जोड़ा रोपड़ का जोड़ा सॉरी नवें शहर का एरिया से उस एरिए जोड़ा घूमते फिरते उन्होंने मानता काफ़ी ज्यादा सी इस इलाके लिया होस्पिटल और सारा जो पॉजिटिव केस उसका एसोसिएशन बार के इलाज किया,
ਤੇ ਬੜੀ ਪਰਮਾਤਮਾ ਦੀ ਵੱਡੀ ਬਰਕਤ ਹੋਈ ਕਿ ਸਾਰੇ ਬੰਦੇ ਆਲਮੋਸਟ ਜਿਹੜੇ ਹੈ ਕਿ ਉਹ ਆਪਣਾ ਉੱਥੋਂ ਠੀਕ ਹੋ ਕੇ ਬਾਹਰ ਆਏ ਜੰਗ ਜਿੱਤੀ। ਔਰ ਉਹਦੇ ਲਈ ਮੈਂ ਸਾਡੇ ਜਿਹੜਾ ਉਸਦਾ ਸਟਾਫ ਸੀ ਜਾਂ ਉਸਦਾ ਪ੍ਰਸ਼ਾਸਨ ਸੀ ਇਹ ਲਈ ਵਧਾਈ ਦਾ ਪਾਤਰ ਹੈ। ਉਸ ਜਿਵੇਂ ਸਾਡੇ ਬੰਦਿਆਂ ਨੇ ਉਹ ਸੰਪਰਕ 'ਚ ਰਹੇ ਉਹ ਸਾਰੇ ਬੰਦੇ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ। ਉਸ ਤੋਂ ਬਾਅਦ ਸਾਨੂੰ ਇਹ ਗੱਲ ਦਾ ਇਲਮ ਹੋ ਗਿਆ ਕਿ ਹੁਣ ਸਾਨੂੰ ਇਸ ਗੱਲ ਨੂੰ ਹੋਰ ਜਿਹੜਾ ਅੰਦਰ ਵੀ ਲੋੜ ਹੈ ਅਤੇ ਅਸੀਂ ਆਪਣਾ ਸੈਂਪਲਿੰਗ ਅਤੇ ਆਪਣੀ ਟੈਸਟ ਜਿਹੜੀ ਆ ਉਹਨੂੰ ਵਧਾਇਆ ਅਤੇ ਸਾਡਾ ਜਿਹੜਾ ਸਿਸਟਮ ਸੀ ਹੋਰ ਥੋੜ੍ਹਾ ਸਟਰੈਂਥਨ ਕੀਤਾ। ਅਸੀਂ ਆਪਣੇ ਡਾਕਟਰਾਂ ਨੂੰ ਪ੍ਰਪੇਅਰ ਕੀਤਾ ਕਿ ਆਪਾਂ ਇਹ ਲੜਾਈ ਵੱਡੀ ਵੀ ਹੋ ਸਕਦੀ ਹੈ ਕਿ ਜੋ ਜੋ ਖਬਰਾਂ ਬਾਹਰੋਂ ਆ ਰਹੀਆਂ ਸੀਗੀਆਂ ਅਤੇ ਉਦੋਂ ਸਾਨੂੰ ਜਿਹੜਾ ਸਾਰਾ ਪਤਾ ਚੱਲਦਾ ਜਾ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਤਕਰੀਬਨ ਜੋ ਸਾਰਾ ਲੋਕਡਾਊਨ ਹੋ ਗਿਆ ਅਤੇ ਅਸੀਂ ਪੂਰਾ ਇਹਨੂੰ ਇਸੇ ਤਰੀਕੇ ਨਾਲ ਇਹ ਕਾਬੂ ਪਾ ਲਿਆ। ਉਸ ਤੋਂ ਬਾਅਦ ਫਿਰ ਸਾਨੂੰ ਥੋੜ੍ਹਾ ਜਿਹਾ ਝਟਕਾ ਲੱਗਾ ਜਦੋਂ ਕਿ ਇੱਕ ਦਿੱਲੀ ਦੇ ਵਿੱਚ ਸਾਡੇ ਮੁਸਲਿਮ ਭਾਈਚਾਰੇ ਦੀ ਜਿਹੜੀ ਤਬਲੀਗੀ ਆਪਾਂ ਜਮਾਤ ਜੀ ਨੂੰ ਕਹਿੰਦੇ ਹਾਂ ਹੋਈ ਉਹਦੇ 'ਚ ਸਾਡੇ ਵੀ ਇੱਥੋਂ ਸਿਰਫ ਸੁਭਾਵਿਕ ਹੈ ਕਿ ਸਾਰੇ ਲੋਕ ਜੋ ਆਪਣੇ ਕੋਈ ਇੱਦਾਂ ਦੀਆਂ ਧਾਰਮਿਕ ਸੰਸਥਾਵਾਂ ਜਾਂ ਜਿਹੜੇ ਪ੍ਰੋਗਰਾਮ ਹੁੰਦੇ ਨੇ ਉਹ ਜ਼ਿਆਦਾ ਸਹੂਲਤ ਕਰਦੇ ਨੇ ਅਤੇ ਉਹ ਵੀ ਉੱਥੋਂ ਕੁਛ ਲੋਕ ਆਏ ਜਿਹੜੇ ਇਨਫੈਕਟਡ ਸੀਗੇ ਉਹਨਾਂ ਨਾਲ ਵੀ ਸਾਡਾ ਥੋੜ੍ਹਾ ਜਿਹੜਾ ਅੰਕੜਾ ਡਗਮਗਾਇਆ। ਲੇਕਿਨ ਉਹਨੂੰ ਅਸੀਂ ਪੂਰੇ ਮੁਕਾਬਲੇ ਨਾਲ ਉਸ ਗੱਲ ਨੂੰ ਅਸੀਂ ਦਾ ਮੁਕਾਬਲਾ ਕੀਤਾ ਔਰ ਮੁਕਾਬਲਾ ਕਰਨ ਤੋਂ ਬਾਅਦ ਸਾਨੂੰ ਕਾਫੀ ਉਹ 'ਚ ਫਿਰ ਅਸੀਂ ਆਪਣੇ ਆਪਣੇ ਸਾਰੇ ਸਿਸਟਮ ਦੂਰ ਕਰ ਲਿਆ। ਪਰ ਉਸ ਤੋਂ ਬਾਅਦ ਜਿਹੜੀ ਸਾਡੀ ਵੱਡੀ ਗੱਲ ਸੀ ਕਿ ਜੋ ਸਾਡੇ ਵਾਸਤੇ ਬਹੁਤ ਵੱਡੀ ਇੱਕ ਚੈਲੰਜ ਹੋ ਗਿਆ ਸੀਗਾ ਕਿ ਸਾਡੇ ਹਜ਼ੂਰ ਸਾਹਿਬ ਦਾ ਉਹ ਵੀ ਬਹੁਤ ਸਾਰੇ ਸੰਗਤ ਜਿਹੜੀ ਫਸੀ ਹੋਈ ਸੀ ਜਿਹੜਾ ਕਿ ਪ੍ਰੈਸ਼ਰ ਸੀਗਾ ਕਿ ਸਾਡੇ ਸਾਰੇ ਪਰਿਵਾਰ ਸਾਡੇ ਇਲਾਕੇ ਲੋਕ ਵੀ ਉਹਨਾਂ ਨੂੰ ਲੈ ਕੇ ਆ। ਅਸੀਂ ਉਹਨਾਂ ਨੂੰ ਸਾਰਾ ਲਿਆਉਣ ਵਾਸਤੇ ਬੜਾ ਅੱਛਾ ਜਾਣੀ ਕਿ ਜਿਹੜਾ ਕਿ ਅਸੀਂ ਉਪਰਾਲਾ ਸਾਡੇ ਸੀ ਐਮ ਸਾਹਿਬ ਨੇ ਕੀਤਾ ਕਿ ਇੱਥੋਂ ਗੱਡੀਆਂ ਭੇਜੀਆਂ ਗਈਆਂ ਔਰ ਗੱਡੀਆਂ ਭੇਜਣ ਤੋਂ ਬਾਅਦ ਉੱਥੋਂ ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਲਿਆਂਦਾ ਗਿਆ। ਪਰ ਉਸ ਤੋਂ ਬਾਅਦ ਜਿਹੜੀ ਜਦੋਂ ਅਸੀਂ ਉੱਥੇ ਪਤਾ ਕੀਤਾ ਵਾ ਉਹਨਾਂ ਦੇ ਕੋਈ ਸੈਂਪਲਿੰਗ ਨਹੀਂ ਹੋਈ ਸੀ। ਜਦੋਂ ਕਿ ਸਾਡੇ ਕੋਲ ਜਿੰਨੇ ਬੰਦੇ ਬਾਹਰੋਂ ਵਾਹਗਾ ਬਾਰਡਰ ਤੋਂ ਆਏ ਜਾਂ ਏਅਰਪੋਰਟ ਰਾਹੀਂ ਆਏ ਅਸੀਂ ਸਾਰਿਆਂ ਸਕਰੀਨਿੰਗ ਵੀ ਕਰਦੇ ਰਹੇ ਔਰ ਸਾਰਿਆਂ ਦਾ ਤਕਰੀਬਨ ਅਸੀਂ ਉਹਨੂੰ ਕੁਆਰੰਟੀਨ ਵੀ ਭੇਜਿਆ। ਬਸ ਉਹਦੇ ਅਸੀਂ ਪੂਰੇ ਦਿਨ ਉਹਨੂੰ ਕੁਆਰੰਟੀਨ ਕਰਕੇ ਉਹ ਬਾਅਦ ਚੋਂ ਆਪਾਂ ਉੱਥੇ ਕੰਟਰੀਆਂ ਨੇ ਆਪਣੇ ਸੂਬਿਆਂ ਨੂੰ ਗਏ। ਉਹਦਾ ਸਾਨੂੰ ਥੋੜ੍ਹਾ ਜਿਹਾ ਲੋਕਾਂ ਨੂੰ ਪਰ ਉੱਥੇ ਥੋੜ੍ਹਾ ਜਿਹਾ ਇੱਦਾਂ ਦਾ ਇੰਤਜ਼ਾਮ ਨਹੀਂ ਉਹਨਾਂ ਕਰਕੇ ਕਿ ਉਹ ਕੰਟਰੋਵਰਸੀ ਵਾਲਾ ਹੋਈ ਸ਼ਾਇਦ ਤਾਂ ਲੋਕ ਉੱਥੇ ਇਨਫੈਕਟਡ ਵੀ ਸੀਗੇ। ਪਰ ਹੁਣ ਹੌਲੀ ਹੌਲੀ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਜਿਵੇਂ ਕਈ ਲੋਕ ਆਪਣੀ ਹੋਮੇ ਦੀ ਖਾਤਰ ਕਿ ਮੈਂ ਤਾਂ ਆਹ ਕਰਤਾ ਜੀ ਮੈਂ ਉੱਥੇ ਫਲਾਣੇ ਬੰਦੇ ਬੁਲਾ ਲਏ ਜੀ ਸ਼ਾਇਦ ਤੁਸੀਂ ਦੇਖੀ ਹੋਣਗੀਆਂ ਵੀਡੀਓ ਕਿ ਜਿਹੜੇ ਮਾਜਰਾ ਸਾਹਿਬ ਆਪੋ ਹਿੱਕ ਆਪਣੇ ਫਿੱਟ ਦਾ ਪਿੱਠ ਤਾਪੜਦੇ ਨੇ ਅਤੇ ਪਰ ਮੈਂ ਇਹ ਕਹਿੰਦਾ ਜਦੋਂ ਕਿ ਮਹਾਰਾਸ਼ਟਰ ਦਾ ਇੱਕ ਹੌਟਸਪੋਟ ਬਣ ਚੁੱਕਿਆ ਸੀਗਾ ਅਤੇ ਮਹਾਰਾਸ਼ਟਰ ਹੌਟਸਪੋਟ ਬਣਨ ਦੇ ਨਾਲ ਕੀ ਸੀਗਾ ਕਿ ਵੀ ਉੱਥੋਂ ਜਿਹੜਾ ਲੋਕਾਂ ਨੂੰ ਸਦ ਸਦ ਕੇ ਫੋਨ ਕਰ ਕਰਕੇ ਉੱਥੇ ਇਕੱਠੇ ਕੀਤਾ। ਜਦੋਂ ਕਿ ਸਾਨੂੰ ਜਿਹੜੀ ਹੁਣ ਜਿਹੜੀ ਲੇਟੈਸਟ ਰਿਪੋਰਟ ਮੈਨੂੰ ਇਹ ਮਿਲੀ ਹੈ ਕਿ ਜਿਹੜਾ ਆਪਣਾ ਬੰਦਾ ਸੀਗਾ ਉਹ ਤਕਰੀਬਨ 3,000 ਸੀ ਜਿਹੜਾ ਸ਼ਰਧਾਲੂ ਸੀਗਾ ਬਾਕੀ ਸਾਰੇ ਲੋਕਾਂ ਆਲੇ ਦੁਆਲੇ ਦੇ ਉੱਤੇ ਇਕੱਠੇ ਹੋ ਕੇ ਉੱਥੇ ਇਕੱਤਰ ਹੋਏ ਅਤੇ ਉਹਦੇ ਨਾਲ 4,400 ਸਮਥਿੰਗ ਜਿਹੜੇ ਬੰਦੇ ਸੀਗੇ ਜਿਹੜੇ ਉੱਥੋਂ ਹੋਏ ਸੀ ਅਤੇ ਉਹ ਸਾਰੇ ਲਿਆਉਂਦੇ। ਅਸੀਂ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਿਆ ਨਹੀਂ ਕੀਤਾ ਤਾਂ ਸਾਡੀ ਸਰਕਾਰ ਨੇ ਉਹਦੇ ਅਸੀਂ ਮੈਂ ਆਪਣੇ ਸੈਕਟਰੀ ਨੂੰ ਕਿਹਾ ਸੈਕਟਰੀ ਨੇ ਕਿਹਾ DC SSP ਨੂੰ ਸਾਡੀ ਸਰਕਾਰ ਨੇ ਸਾਰੇ ਡਿਊਟੀਆਂ ਲਾ ਕੇ ਅਸੀਂ ਸਾਰਿਆਂ ਨੂੰ ਸਿੱਧੇ ਤੌਰ 'ਤੇ ਉਹਨਾਂ ਨੂੰ ਅਸੀਂ ਸੈਂਟਰਾਂ ਦੇ ਵਿੱਚ ਜਾਂ ਕਈ ਜਗ੍ਹਾ ਤੋਂ ਉਹਨੂੰ ਠਹਿਰਾਇਆ ਗਿਆ ਉੱਥੋਂ ਵੀ ਸੈਂਪਲਿੰਗ ਕਰ ਕਰਕੇ ਹੌਲੀ ਹੌਲੀ ਅਸੀਂ ਸਾਰਿਆਂ ਨੂੰ ਜਿਹੜੇ ਆਈਸੋਲੇਸ਼ਨ ਬਾਹਰ ਜਾਣ ਵਾਲੇ ਸੀ ਤਾਂ ਜਿਹੜੇ ਕੁਆਰੰਟੀਨ ਜਾਣ ਵਾਲੇ ਸੀ ਉਹ ਵੱਖਰੇ ਵੱਖਰੇ ਕੀਤੇ। ਅੱਜ ਤੁਹਾਡੇ ਸਾਹਮਣੇ 17 ਦਾ ਉਹ ਇਨਫੈਕਟਡ ਹੋਇਆ ਅਤੇ ਇਹ ਸਾਡਾ 400 ਤੋਂ ਉੱਪਰ ਸੀ ਗਿਆ ਹੁਣ ਉਦੋਂ ਬਾਅਦ 1,350 ਬੰਦਾ ਹੋਰ ਵਿੱਚ ਐਡ ਹੋਇਆ। ਸਿੱਧੂ ਸਾਹਿਬ ਇੱਥੇ ਮੇਰੇ 2-3 ਸਵਾਲ ਹੈਗੇ ਨੇ। ਹਾਲਾਂਕਿ ਇਹ ਚੀਜ਼ਾਂ 'ਤੇ ਸਿਆਸਤ ਕਰਨਾ ਤਾਂ ਮਾੜੀ ਚੀਜ਼ ਹੈ, ਲੇਕਿਨ ਜਦੋਂ ਨਾਂਦੇੜ ਸਾਹਿਬ ਤੋਂ ਸ੍ਰੀ ਹਜ਼ੂਰ ਸਾਹਿਬ ਤੋਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਤੋਂ ਵਾਪਸ ਬੁਲਾਇਆ ਜਾਣਾ ਸੀ ਸ਼ਰਧਾਲੂਆਂ ਨੂੰ, ਉਸ ਵਕਤ ਇੱਕ ਗੱਲਬਾਤ ਆਈ ਵੀ ਪਹਿਲਾਂ ਤਾਂ ਸਾਰੇ ਚਿੱਠੀਆਂ ਲਿਖ ਰਹੇ ਸੀ ਪ੍ਰਧਾਨ ਮੰਤਰੀ ਨੂੰ, ਤੁਸੀਂ ਸਰਕਾਰ ਦੇ ਪੱਧਰ 'ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕੀਤਾ, ਅਕਾਲੀ ਦਲ ਦੇ ਲੀਡਰਾਂ ਨੇ ਵੀ ਕੀਤਾ, ਲੇਕਿਨ ਜਦੋਂ ਵਾਪਸ ਆ ਗਏ ਤਾਂ ਉਹਨਾਂ ਦੇ ਵਿੱਚ ਜਿਹੜੇ ਕੇਸ ਨਿਕਲਿਆ ਉਹਦਾ ਸਾਰਾ ਠੀਕਰਾ ਸਰਕਾਰ ਦੇ ਸਿਰ ਭੰਨਿਆ ਗਿਆ, ਸਵਾਲ ਇਹ ਖੜੇ ਕੀਤੇ ਗਏ। ਈਵਨ ਤੁਹਾਡੀ ਆਪਣੀ ਪਾਰਟੀ ਆਪਣੀ ਸਰਕਾਰ ਵੱਲੋਂ ਵੀ ਦੇ ਮੰਤਰੀਆਂ ਨੇ ਵੀ ਕਿਹਾ ਵੀ AC ਬੱਸਾਂ ਕਿਉਂ ਭੇਜੀਆਂ ਗਈਆਂ। ਇੱਥੇ ਜਿਹੜੇ ਸ਼ਰਧਾਲੂ ਆਏ ਸੀ ਉਹਨਾਂ ਨੂੰ ਸਹੀ ਢੰਗ ਨਾਲ ਪਹਿਲੇ 2-4 ਦਿਨ 'ਚ ਤਾਂ ਹੈਂਡਲ ਹੀ ਨਹੀਂ ਕੀਤਾ ਗਿਆ ਤਰੀਕੇ ਨਾਲ, ਜਾਂ ਉਹਨਾਂ ਦੇ ਟੈਸਟ ਲੈਣ ਦੀ ਜ਼ਰੂਰਤ ਨਹੀਂ ਸਮਝੀ ਗਈ, ਮਿਸਕਮਿਊਨੀਕੇਸ਼ਨ ਰਿਹਾ ਤੁਹਾਨੂੰ ਨਹੀਂ ਮਹਾਰਾਸ਼ਟਰ ਸਰਕਾਰ ਨੇ ਦੱਸਿਆ, ਜਾਂ ਜਿਹਨਾਂ ਨੂੰ ਉਹ ਸਕਰੀਨਿੰਗ ਹੈ ਸਮਝ ਰਹੇ ਸੀ, ਜਿਹਨਾਂ ਨੂੰ ਟੈਸਟ ਸਮਝ ਰਹੇ ਸੀ ਉਹ ਬੇਸਿਕਲੀ ਸਕਰੀਨਿੰਗ ਸੀ। ਲੇਕਿਨ ਮੁੱਦਾ ਹੁਣ ਇਹ ਖੜਾ ਜ਼ਰੂਰ ਹੋ ਰਿਹਾ ਹੈ ਕਿ
ਕੋਆਰਡੀਨੇਸ਼ਨ ਕੀ ਸੀ ਜਦੋਂ ਐਡੇ ਵੱਡੇ ਪੱਧਰ ਤੇ ਅਸੀਂ ਸ਼ਰਧਾਲੂ ਨੂੰ ਵਾਪਸ ਬੁਲਾ ਰਹੇ ਸੀਗੇ ਤਾਂ ਸਿਹਤ ਵਿਭਾਗ ਜਾਂ ਪੰਜਾਬ ਸਰਕਾਰ ਨੇ ਕਿਆ ਕੋਈ ਪਲੈਨਿੰਗ ਨਹੀਂ ਕੀਤੀ ਸੀ? ਆਪਾਂ ਇਸ ਨੂੰ ਕਿਉਂ ਕੀ ਅਣਗਹਿਲੀ ਨਾ ਮੰਨ ਕੇ ਚੱਲੀਏ? ਆਪਾਂ ਇਹ ਮੰਨ ਕੇ ਨਾ ਚੱਲੀਏ ਫਿਰ ਉਹਦੇ ਚ ਕੱਲੀ ਪੰਜਾਬ ਸਰਕਾਰ ਨਹੀਂ ਬਲਕਿ ਉਹਦੇ ਚ ਕੇਂਦਰ ਤੇ ਮਹਾਰਾਸ਼ਟਰ ਦੀ ਸਰਕਾਰ ਵੀ ਜ਼ਿੰਮੇਵਾਰ ਨੇ, ਲੇਕਿਨ ਤੁਹਾਡੇ ਕੋਲ ਇਨਟੇਕ ਦੀ ਜ਼ਿੰਮੇਵਾਰੀ ਸੀ, ਤੁਸੀਂ ਸ਼ਰਧਾਲੂਆਂ ਨੂੰ ਵਾਪਸ ਲੈ ਕੇ ਆਉਣਾ ਸੀ, ਇਸ ਵਾਸਤੇ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਵੀ ਇੱਕ ਪੁਖਤਾ ਮੈਕੈਨਿਜ਼ਮ ਇਨ ਪਲੇਸ ਹੁੰਦਾ ਜੋ ਕਿ ਨਹੀਂ ਸੀ ਪਹਿਲੇ ਕੁਝ ਦਿਨ ਤੱਕ ਘੱਟੋ ਘੱਟ ਨਹੀਂ ਸੀ। ਨਹੀਂ, ਬਿਲਕੁਲ ਗਲਤ ਗੱਲ ਹੈ। ਅਸੀਂ ਜਦੋਂ ਬਾਈ ਚਾਂਸ ਅਸੀਂ ਲੱਖੀ ਜੀ ਉੱਥੋਂ ਬੰਦੇ ਲਿਆਉਣੇ ਸ਼ੁਰੂ ਕੀਤੇ, ਆ ਗਏ ਬੰਦੇ, ਅਸੀਂ ਸਾਰੇ ਬੰਦਿਆਂ ਨੂੰ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਸੰਭਾਲਿਆ, ਸੰਭਾਲ ਕੇ ਨਾਲ ਸੈਂਪਲਿੰਗ ਸਟਾਰਟ ਕੀਤੀ। ਪਰ ਕੁਦਰਤੀ ਕੋਈ ਇੰਸੀਡੈਂਟ ਇੱਦਾਂ ਹੋਇਆ ਕਿ ਵੀ ਜਿਹੜੇ ਬੰਦੇ ਸਾਡੀ ਲੇਬਰ ਗਈ ਹੋਈ ਸੀ ਜੈਸਲਮੇਰ ਵਾਲੇ ਪਾਸੇ, ਜਿਨ੍ਹਾਂ ਨੇ ਉੱਥੇ ਸਰੋਂ ਵੱਢਣ ਗਏ ਹੋਏ ਸੀ, ਅਤੇ ਉਦੋਂ ਬਾਅਦ ਆਪਣਾ ਜਿਹੜਾ ਤੁਹਾਡਾ ਕੋਟੇ ਸਾਡੇ ਕੋਲ ਸਟੂਡੈਂਟ ਸੀਗੇ, ਉਹਨਾਂ ਨੇ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਧਰ ਆਪਣੇ ਪੰਜਾਬ ਵਿੱਚ ਐਂਟਰੀ ਉੱਧਰੋਂ ਫਾਜ਼ਿਲਕਾ ਵਾਲੇ ਪਾਸੋਂ ਕਰ ਲਈ, ਅਤੇ 7,000 ਬੰਦਾ ਇੱਕਦਮ ਜਿਹੜਾ ਸਾਡੇ ਸੂਬੇ 'ਚ ਆ ਗਿਆ। ਲੇਕਿਨ ਤੁਸੀਂ ਇਹ ਦੇਖੋਗੇ ਅਸੀਂ ਇੱਕ ਵੀ ਬੰਦੇ ਨੂੰ ਘਰ ਨਹੀਂ ਆਉਣ ਦਿੱਤਾ। ਕੁਛ ਬੰਦੇ ਜਿਹੜੇ ਸੀਗੇ ਜਿਹੜੇ ਕਿ ਲੁਕ ਛਿਪ ਕੇ ਇੱਥੇ ਆਏ ਸੀ, ਜਦੋਂ ਅਸੀਂ ਟਰੇਸ ਕੀਤਾ ਉਹ ਤਰਨ ਤਾਰਨ ਦੇ ਸੁਰ ਸਿੰਘ ਵਾਲੇ ਦੇ 17 ਬੰਦੇ ਸੀ, ਅਤੇ ਪਲੱਸ 3 ਬੰਦੇ ਹੋਰ ਸੀ ਜਿਹੜਾ ਉਹ ਐਂਬੂਲੈਂਸ ਵਾਲਾ ਵੀ ਲੋਕ ਰੌਲਾ ਪਾਇਆ ਕਿ ਜੀ ਐਂਬੂਲੈਂਸ ਦੇ ਵਿੱਚ ਗੰਦੀ ਸੀ। ਲੇਕਿਨ ਉਹਦੇ 'ਚ ਕੀ ਇਹ ਸੀ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟਲੀ ਸਾਡੇ ਬੰਦਿਆਂ ਨੇ ਜਾਂ ਅਫਸਰਾਂ ਨੇ ਐਕਸ਼ਨ ਲਿਆ, ਤਾਂ ਕੁਦਰਤੀ ਜਿਹੜਾ ਡਰਾਈਵਰ ਸੀ ਉਹ ਬਿਮਾਰ ਹੋਣ ਕਰਕੇ ਕਈ ਦਿਨ ਤੋਂ ਆਇਆ ਨਹੀਂ ਸੀ, ਐਂਬੂਲੈਂਸ ਜਿਹੜੀ 108 ਨੰਬਰ ਆਈ ਨਹੀਂ ਸੀ, ਅਤੇ ਜਿਹੜੀ ਗੱਡੀ ਖੜ੍ਹੀ ਸੀ ਉਹ ਗੱਡੀ ਲੈ ਕੇ ਉਹ ਆਪਣੇ ਸਾਥੀਆਂ ਉੱਤੇ ਪਹੁੰਚ ਗਿਆ ਚਲਾ ਕੇ, ਅਤੇ ਉਹ ਬੜੀ ਵੱਡੀ ਗੱਲ ਸੀ ਕਿ ਅਸੀਂ ਉਹ ਪਿੰਡਾਂ ਨੂੰ ਜਾ ਕੇ ਲਿਆਂਦਾ, ਅਤੇ ਉਹ 11 ਜਿਹੜੇ ਬੰਦੇ ਸੀ ਉਹਨਾਂ 'ਚੋਂ ਟੋਟਲ 8 ਬੰਦੇ ਜਿਹੜੇ ਉਹ ਪੌਜ਼ਟਿਵ ਪਏ ਗਏ। ਇਸ ਤਰ੍ਹਾਂ ਹੀ ਕੁਛ ਬੰਦੇ ਸੀਗੇ ਜਿਹੜੇ ਕਿ ਡਿਸਟ੍ਰਿਕਟ ਆਪਣੇ ਕਪੂਰਥਲੇ ਦੇ ਸੀ, ਉਹ ਵੀ 10-11 ਬੰਦੇ ਪੌਜ਼ਟਿਵ ਪਏ ਗਏ, ਕੁਛ ਕੋਟੇ ਸਟੂਡੈਂਟ ਕਿਸੇ ਕੁਛ ਉੱਦਾਂ ਸੀਗਾ। ਲੇਕਿਨ ਮੈਂ ਇੱਕ ਗੱਲ ਜਿਹੜੀ ਤੁਹਾਡੇ ਲਈ ਦੱਸਣਾ ਚਾਹੁੰਦਾ ਕਿ ਵੀ ਜਿਹੜੇ ਬਜਾਏ ਇਸ ਗੱਲ ਦੇ ਕਿ ਸਰਕਾਰ ਦੀ ਪ੍ਰਸ਼ੰਸਾ ਕਰਦੇ ਕਿ ਸਰਕਾਰ ਨੇ ਸਾਰਾ ਕੁਛ ਜਿਹੜਾ ਹਾਊਸ ਪੌਜ਼ ਹੋਣ ਤੋਂ ਬਚਾ ਲਿਆ, ਜੇਕਰ ਉਹ ਸਾਰੇ ਬੰਦੇ ਜਿਵੇਂ ਉਸ ਵੇਲੇ ਦਾਅਵੇ ਕੀਤੇ ਜਾ ਰਹੇ ਸੀਗੇ ਕਿ ਜੀ ਇਹ ਸਾਰਾ ਜਿਹੜਾ ਹੈਗਾ ਵੀ ਬੰਦੇ ਠੀਕ ਠਾਕ ਨੇ, ਇੱਥੇ ਕੋਈ ਦਿੱਕਤ ਨਹੀਂ, ਕੋਈ ਹੋਰ ਨਹੀਂ, ਇਹਨਾਂ ਨੂੰ ਕੋਈ ਬਿਮਾਰੀ ਨਹੀਂ ਸੀ, ਕੁਛ ਨਹੀਂ ਸੀ, ਤਾਂ ਅੱਜ ਜੇ ਇਹ ਗੱਲ ਉਹਨਾਂ ਕੋਲ ਜਵਾਬ ਨਹੀਂ ਇਸ ਗੱਲ ਦਾ ਕਿ ਵੀ ਅੱਜ 1750 ਜਿਹੜਾ ਬੰਦਾ ਹੈਗਾ ਇਹ ਸਰਗੋ ਇਸ ਵੇਲੇ ਪੋਜ਼ਿਟਿਵ ਹੈਗਾ, ਆਈਸੀਯੂ ਸੰਭਾਲ ਦੇਗਾ। ਜੇ ਅਸੀਂ ਤਕਰੀਬਨ ਉਹਨਾਂ ਸਾਰਿਆਂ ਦੀ 7,000 ਵਾਲੀ ਸਕਰੀਨਿੰਗ ਸਟਾਰਟ ਕੀਤੀ ਤਾਂ ਸਾਡਾ ਅੰਕੜਾ ਇੱਥੇ ਪਹੁੰਚਿਆ, ਅਤੇ ਅਸੀਂ ਪੰਜਾਬ ਦੀ ਕਮਿਊਨਿਟੀ ਦੇ ਵਿੱਚ ਸਪਰੈਡ ਹੋਣ ਤੋਂ ਇਹ ਚੀਜ਼ ਨੂੰ ਬਚਾਇਆ ਆ। ਔਰ ਪੰਜਾਬ ਦੀ ਅੱਜ ਪੰਜਾਬ ਉਹ ਬੰਦੇ ਆ, ਉਹ ਤੋਂ ਬਾਅਦ ਤੁਸੀਂ ਦੇਖੋ ਕਿਵੇਂ ਹੌਲੀ ਹੌਲੀ ਜਿਹੜਾ ਸਾਡਾ ਉਹ ਗ੍ਰਾਫ ਹੈ ਜਿਹੜਾ ਪੇਸ਼ੈਂਟ ਦਾ ਉਹ ਨੀਚੇ ਨੂੰ ਆ, ਔਰ ਉਹਦੇ ਨਾਲ ਬੜਾ ਅੱਛਾ ਸਾਨੂੰ ਜਿਹੜਾ ਸਾਡੀ ਲੇਬਰ ਸੀਗੀ ਜਿਹੜੀ ਬੜੇ ਸਾਡੇ ਵਿਚਾਰੇ ਗਰੀਬ ਲੋਕ ਸੀਗੇ ਜਿਹੜੇ ਉੱਧਰੋਂ ਫਾਜ਼ਿਲਕਾ ਵਾਲੇ ਪਾਸੇ ਜੈਸਲਮੇਰ ਤੋਂ ਆਏ ਸੀ, ਉਹਨਾਂ 'ਚ ਸਿਰਫ 2-3% ਜਿਹੜੇ ਬੰਦੇ ਸੀਗੇ ਜਿਹੜੇ ਪੌਜ਼ਿਟਿਵ ਪਾਏ ਗਏ, ਬਾਕੀ ਸਾਰੇ ਜਿਹੜੇ ਬੰਦੇ ਸੀਗੇ ਉਹ ਸਾਰੇ ਨੈਗੇਟਿਵ ਹੌਲੀ ਹੌਲੀ ਰਿਜ਼ਲਟ ਉਹਦੇ ਆਉਣੇ ਸ਼ੁਰੂ ਹੋਏ ਆ। ਅਤੇ ਇਸ ਕਰਕੇ ਤੁਹਾਨੂੰ ਅਸੀਂ ਤੁਸੀਂ ਕੋਈ ਵੀ ਬੰਦਾ ਹੈਗਾ ਆਫਟਰ ਆਲ ਜਿਹੜੀ ਮਸ਼ੀਨਰੀ ਆ ਉਹ ਉਹਦੀ ਕਿੰਨੀ ਕਪੈਸਿਟੀ ਹੈ, ਫਿਰ ਸਾਡੇ ਕੁਛ ਬੰਦੇ ਜਦੋਂ ਟੈਸਟ ਕਰ ਰਹੇ ਸੀ ਉਹ ਪੌਜ਼ਿਟਿਵ ਪਾਏ ਗਏ ਉਸ ਸਾਡੀ ਲੈਬ ਦੇ ਵਿੱਚ, ਉਹ ਜੋ ਪੌਜ਼ਿਟਿਵ ਪਾਏ ਗਏ ਤਾਂ ਉਸ ਤੋਂ ਬਾਅਦ ਸਾਨੂੰ ਲੈਬ ਵੀ ਬੰਦ ਕਰਨੀ ਪਈ 8 ਘੰਟੇ, ਉਹਨੂੰ ਘੱਟੋ ਘੱਟ ਦੁਬਾਰੇ ਇੱਕ ਵਾਰੀ ਸੈਨੇਟਾਈਜ਼ ਕਰਨ ਤੋਂ ਬਾਅਦ ਸਮਾਂ ਲੱਗਦਾ ਕਿ ਉਹਨੂੰ ਅਸੀਂ ਉਹ ਤੋਂ ਬਾਹਰ ਲੈ ਕੇ ਦੁਬਾਰਾ ਕੰਮ ਸਟਾਰਟ ਕਰੀਏ। ਅਸੀਂ ਆਪਣੇ ਟੀਮਾਂ ਵੀ ਵਧਾਈਆਂ ਟੈਸਟ ਕਰਨ ਵਾਲੀਆਂ, ਅਸੀਂ ਮਸ਼ੀਨਰੀ ਵੀ ਨਵੀਂ ਪਰਚੇਜ ਕੀਤੀ ਔਰ ਉਹ ਨਵੀਂ ਮਸ਼ੀਨਰੀ ਇੰਸਟਾਲ ਵੀ ਹੋ ਗਈ, ਪਰ ਲੇਕਿਨ ਕੀ ਹੋਇਆ ਥਰੂ ਆਊਟ ਵਰਲਡ ਇਸ ਗੱਲ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਤਾਂ ਉਹਨਾਂ ਨੇ ਜਿਹੜੇ ਕਿੱਟਸ ਸੀਗੇ ਜਿਹੜੇ ਆਟੋਮੈਟਿਕ ਕਿੱਟਸ ਸੀਗੀਆਂ ਉਹ ਕੁਦਰਤੀ ਸਾਨੂੰ ਉਨੀਆਂ ਉਪਲਬਧ ਬਾਜ਼ਾਰ 'ਚ ਨਹੀਂ ਹੋਈਆਂ ਜਿੰਨੀਆਂ ਚਾਹੀਦੀਆਂ ਸੀ। ਦੂਜਾ ਜਿਹੜੀ ਰੈਪਿਡ ਸੀਗੀ ਉਹਨੂੰ ਰਿਜੈਕਟ ਕਰਤਾ ਆਪਣੀ ਸਾਡੀ ਜਿਹੜੀ ICMR ਵੱਲੋਂ ਕਿ ਵੀ ਇਹ ਠੀਕ ਨਹੀਂ ਹੈ। ਹੁਣ ਇਹ ਚੀਜ਼ਾਂ ਜਦੋਂ ਸਾਰੇ ਚੀਜ਼ਾਂ ਉੱਦਾਂ ਦਾ ਹੋਵੇ ਤਾਂ ਤੁਸੀਂ ਆਪ ਇਸ ਚੀਜ਼ ਦਾ ਉਹ ਕਰਨਾ ਹੋਵੇ ਤਾਂ ਤੁਸੀਂ ਚਲੋ ਇਹ ਗੱਲ ਬਿਲਕੁਲ ਤੁਸੀਂ ਕਹੋਗੇ ਕਿ ਵੀ ਸਰਕਾਰ ਦੀ ਇਸ ਗੱਲ ਵੱਡੀ ਪ੍ਰਾਪਤੀ ਹੈ ਕਿ ਸਰਕਾਰ ਨੇ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣ ਦਿੱਤੀ ਔਰ ਉਹਨਾਂ ਨੂੰ ਸੰਭਾਲਿਆ, ਉਹਨਾਂ ਨੂੰ ਸਾਰਾ ਲੰਗਰ ਪਾਣੀ ਦਾ ਇੰਤਜ਼ਾਮ, ਉਹਨਾਂ ਸਾਰਿਆਂ ਦਾ ਰਹਿਣ ਦਾ ਇੰਤਜ਼ਾਮ, ਅਤੇ ਹੁਣ ਸਾਰਾ ਫ੍ਰੀ ਆਫ ਕੋਸਟ ਇਲਾਜ, ਹਰ ਚੀਜ਼ ਜਾਣੀ ਕਿ ਹਰ ਪ੍ਰੋਪਰ ਤਰੀਕੇ ਨਾਲ ਉਹਨੂੰ ਦਿੱਤੀ ਜਾ ਰਹੀ ਹੈ। ਠੀਕ ਹੈ, ਇਹ ਵੀ ਕਹਿੰਦੇ ਹੋਣਗੇ ਅਸੀਂ ਇੱਦਾਂ, ਲੇਕਿਨ ਅਸੀਂ ਪਰ ਅਸੀਂ ਵਿਰੋਧੀ ਪਾਰਟੀ ਦੀ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ, ਪਰ ਅਸੀਂ ਆਪਣੇ ਵੱਲੋਂ ਜਿਹੜੀ ਆਪਣੀ ਡਿਊਟੀ ਨੂੰ ਬਾਖੂਬੀ ਅੱਛੇ ਤਰੀਕੇ ਨਾਲ
ਸਾਡੇ ਸੀਐਮ ਸਾਹਿਬ ਨੇ, ਸਾਡੀ ਸਾਰੀ ਕੈਬਨਿਟ ਨੇ, ਐਮਐਲਏ ਸਾਹਿਬਾਨ ਨੇ, ਔਰ ਸਾਰੇ ਸਾਡੇ ਜਿਹੜੀ ਫਰੰਟ ਲਾਈਨ ਤੇ ਲੜ ਰਹੇ ਆ ਫੋਰਸ, ਚਾਹੇ ਆਸ਼ਾ ਵਰਕਰ ਵੀ ਕਿਉਂ ਨਾ ਹੋਵੇ, ਕਲਾਸ ਫੋਰ ਵੀ ਕਿਉਂ ਨਾ ਹੋਵੇ, ਪੁਲਿਸ ਪ੍ਰਸ਼ਾਸਨ ਵੀ ਕਿਉਂ ਨਾ ਹੋਵੇ, ਡਾਕਟਰ ਵੀ ਕਿਉਂ ਹੋਣ, ਨਰਸਾਂ ਵੀ ਕਿਉਂ ਨਾ ਹੋਣ, ਪੈਰਾਮੈਡੀਕਲ ਸਟਾਫ ਵੀ ਕਿਉਂ ਨਾ ਹੋਵੇ, ਜਿੰਨੇ ਵੀ ਲੋਕ ਸੀ ਡੀਸੀ ਜਾਂ ਹੋਰ ਐਸਐਸਪੀ ਸਭ ਸਭ ਨੇ ਜਿੰਨਾ ਦੀ ਵੀ ਆਪਣੇ ਬਿੱਤ ਤੋਂ ਵੱਧ ਉਹ ਕੰਮ ਕੀਤਾ, ਤੇ ਉਸੇ ਕੰਮ ਕਰਕੇ ਅੱਜ ਅਸੀਂ ਇਹ ਸਾਰਾ ਕੰਮ ਇੱਕ ਨੋਰਮਲ ਵੇ ਨਾਲ ਲੋਕਾਂ ਨੂੰ ਅਸੀਂ ਲੈ ਕੇ ਆਏ। ਸਿੱਧੂ ਸਾਹਿਬ, ਇੱਥੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਚੈਲੰਜ ਬਹੁਤ ਵੱਡਾ ਸੀਗਾ, ਆਪਾਂ ਇਸ ਚੀਜ਼ ਨੂੰ ਮੰਨ ਕੇ ਚੱਲਦੇ ਵੀ ਐਡੀ ਵੱਡੀ ਚੁਣੌਤੀ ਸੀ ਜਿਹਦੀ ਕਿ ਸ਼ਾਇਦ ਉਮੀਦ ਜਾਂ ਕਿਸੇ ਨੇ ਐਂਟੀਸੀਪੇਟ ਨਹੀਂ ਕੀਤਾ ਸੀ, ਇਹਦੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ ਸੀ, ਲੇਕਿਨ ਇਹ ਜ਼ਰੂਰ ਹੈ ਵੀ ਇਹਨੇ ਸਿਸਟਮ ਦੀ ਕਈ ਕਮੀਆਂ ਨੂੰ ਵੀ ਉਜਾਗਰ ਕੀਤਾ, ਜਿਹਨਾਂ ਨੂੰ ਨਾਲ ਦੇ ਨਾਲ ਕੁਛ ਚੀਜ਼ਾਂ ਦਰੁਸਤ ਕਰ ਲਈਆਂ ਗਈਆਂ, ਕੁਛ ਚੀਜ਼ਾਂ ਦਰੁਸਤ ਨਹੀਂ ਹੋ ਪਾਈਆਂ। ਮਿਸਾਲ ਦੇ ਤੌਰ ਤੇ ਜਿਹੜੇ ਤੁਹਾਡੇ ਵਰਕਰ ਸਨ, ਯਾਨੀ ਸਿਹਤ ਵਰਕਰ ਸਨ, ਥੱਲੜੇ ਲੈਵਲ ਦੇ ਸਰ ਵਰਕਰ ਸਨ, ਮੈਡੀਕਲ ਇੰਟਰਨਸ ਦੀ ਗੱਲ ਕਰ ਲਈਏ ਜਾਂ ਫਿਰ ਫਾਰਮਾਸਿਸਟ ਸਨ ਕੁਝ, ਜਿਹੜੇ ਕਿ ਪੰਚਾਇਤੀ ਰਾਜ ਮਹਿਕਮਿਆਂ ਦੇ ਪੱਖੋਂ ਆਉਂਦੇ ਹਨ, ਉਹਨਾਂ ਦੇ ਪੱਤੇ ਬਹੁਤ ਘੱਟ ਸੀ, ਉਹਨਾਂ ਨੂੰ ਪੀਪੀ ਕਿੱਟ ਸ਼ੁਰੂਆਤੀ ਦੌਰ ਦੇ ਵਿੱਚ ਨਾ ਮਿਲ ਪਾਣਾ, ਨਰਸਾਂ ਨੇ ਕੁਝ ਥਾਵਾਂ ਤੇ ਪ੍ਰੋਟੈਸਟ ਕੀਤਾ, ਕੁਝ ਸਮਾਜ ਸੇਵੀ ਹੈਗੇ ਨੇ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਤੁਹਾਡੇ ਹਸਪਤਾਲਾਂ ਦੇ ਵਿੱਚ, ਭਾਈ ਨਿਰਮਲ ਸਿੰਘ ਖਾਲਸਾ ਹੋਣਾ ਦਾ ਜਿਹੜਾ ਇੱਕ ਇੱਕ ਘਟਨਾਕ੍ਰਮ ਰਿਹਾ, ਉਹਦੇ ਸਿਹਤ ਜਿਹੜੀ ਸਹੂਲਤਾਂ ਨੇ ਉਹਨਾਂ ਦੇ ਉੱਤੇ ਕਈ ਸਵਾਲ ਖੜੇ ਕੀਤੇ। ਹੁਣ ਇਹ ਚੀਜ਼ਾਂ ਨੂੰ ਤੁਸੀਂ ਨਾਲ ਨਾਲ ਦਰੁਸਤ ਤਾਂ ਕੀਤਾ, ਲੇਕਿਨ ਕਿਸ ਹੱਦ ਤੱਕ ਇਹ ਦਰੁਸਤ ਹੋ ਪਾਈਆਂ ਨੇ? ਹਜੇ ਵੀ ਕੀ ਆਪਾਂ ਸਮਝੀਏ ਵੀ ਮੁਕੰਮਲ ਤੌਰ ਤੇ ਆਪਾਂ ਇਹਨਾਂ ਪਿਛਲੇ 1.5-2 ਮਹੀਨੇ ਦੇ ਵਿੱਚ ਵਿੱਚ ਆਪਣੇ ਆਪ ਨੂੰ ਅਪਗ੍ਰੇਡ ਕੀਤਾ ਹੈ, ਕੁਝ ਪੱਤੇ ਤੁਸੀਂ ਵਧਾਏ ਨੇ, ਲੇਕਿਨ ਕੀ ਆਪਾਂ ਇਹ ਸਮਝੀਏ ਵੀ ਹੁਣ ਲੰਬੇ ਸਮੇਂ ਤੱਕ ਇਹ ਜਿਹੜੀਆਂ ਸੁਧਾਰ ਥੋੜੇ ਬਹੁਤ ਹੋਏ ਨੇ ਜਾਂ ਹਜੇ ਹੋਰ ਵੀ ਹੋਣ ਦੀ ਗੁੰਜਾਇਸ਼ ਹੈ, ਇਹਨਾਂ ਨੂੰ ਪ੍ਰਾਇੋਰਟੀ ਬਣਾਉਣਾ ਪਏਗਾ ਸਰਕਾਰਾਂ ਨੂੰ, ਹੈਲਥ ਮਹਿਕਮੇ ਜਾਂ ਹੈਲਥ ਵਰਕਰਾਂ ਨੂੰ ਤੁਸੀਂ ਕੀ ਕੁਝ ਦੇ ਰਹੇ ਹੋ, ਉਹਨਾਂ ਦੀ ਸੁਰੱਖਿਆ ਕਿੱਥੇ ਹੈ, ਤੁਸੀਂ ਅਪਗ੍ਰੇਡੇਸ਼ਨ ਕਿੰਨੀ ਕਰ ਪਾਏ ਹੋ ਆਪਣੇ ਹਸਪਤਾਲਾਂ ਦੀ ਜਾਂ ਸੈਂਟਰਾਂ ਦੀ, ਮੈਡੀਕਲ ਸੈਂਟਰਾਂ ਦੀ? ਇਹ ਹੁਣ ਇਸ ਵਕਤ ਵੱਡਾ ਏਜੰਡਾ ਹੋਣਾ ਚਾਹੀਦਾ ਜੇ ਅਜੇ ਤੱਕ ਇਹ ਉਹਨਾਂ ਦਰੁਸਤ ਨਹੀਂ ਸੀ। ਦੇਖੋ ਗੱਲ ਇਹ ਹੈਗੀ ਆ ਕਿ ਤੁਸੀਂ ਇੱਕ ਗੱਲ ਐਨਐਸਸੀ ਸਾਧਨਾਂ ਨਾਲ ਐਡਾ ਵੱਡਾ ਕੰਮ ਕਰਨਾ, ਔਰ ਹੁਣ ਅਸੀਂ ਜਿਹੜੀ ਸਾਡਾ ਸਿਸਟਮ ਹੈਗਾ ਇਹ ਪੂਰੇ ਵਾਰਡ ਲੈਵਲ ਤੇ, ਅਮਰੀਕਾ ਵੀ ਇਸ ਵੇਲੇ ਇਸ ਗੱਲ ਚ ਰੁੜ ਗਿਆ ਸੀ, ਪਰ ਇਹ ਚੀਜ਼ ਇਹ ਹੁਣ ਸਾਨੂੰ ਇਹੋ ਜਿਹੜੀ ਕੁਦਰਤੀ ਆਫਤ ਹੁੰਦੀ ਆ ਨਾ, ਜਿਵੇਂ ਬਹੁਤ ਜ਼ਿਆਦਾ ਤਕੜਾ ਕੋਈ ਤੂਫਾਨ ਆ ਜਾਏ, ਬਹੁਤ ਜ਼ਿਆਦਾ ਮੀਂਹ ਪੈ ਜੇ, ਜਿਹੜੇ ਬੱਦਲ ਫਟ ਜਾਣ, ਤਾਂ ਉਹ ਕੁਦਰਤ ਦੀ ਮਾਰ ਹੁੰਦੀ ਹੈ, ਪਰ ਲੇਕਿਨ ਅਸੀਂ ਕੁਦਰਤ ਦੀ ਮਾਰ ਦੇ ਖਿਲਾਫ ਲੜੇ, ਔਰ ਉਹਦੇ ਵਿੱਚ ਅਸੀਂ ਜੇ ਮੈਂ ਕਹਿੰਦਾ ਵੀ ਅਸੀਂ ਜੰਗ ਜਿੱਤਦੇ, ਅਸੀਂ ਜੰਗ ਜਿੱਤਣ ਦੇ ਨੇੜੇ ਹਾਂ। ਔਰ ਦੂਜੀ ਗੱਲ ਇਹ ਜਿਹੜੀ ਤੁਸੀਂ ਅਪਗ੍ਰੇਡੇਸ਼ਨ ਦੀ ਗੱਲ ਕਰਦੇ ਹੋ, ਅਸੀਂ ਉਦੋਂ ਬਾਅਦ ਫਿਰ ਜਿਹੜੀ ਸਭ ਤੋਂ ਵੱਡੀ ਸਕੀਮ ਮਹਿਸੂਸ ਕੀਤੀ ਉਹ ਇਹ ਸੀ ਕਿ ਸਾਡੇ ਕੋਲ ਪੀਪੀ ਕਿੱਟਸ ਜਿਹੜੀਆਂ ਸੀਗੀਆਂ ਉਹ ਸਾਡੇ ਕੋਲ ਦਿੱਲੀ ਤੋਂ HL ਕੰਪਨੀ ਸਪਲਾਈ ਕਰਦੀ ਸੀ, ਔਰ ਉਦੋਂ ਬਾਅਦ ਕਿ ਅਸੀਂ ਅੱਜ ਪੰਜਾਬ ਦੇ ਵਿੱਚ ਵੀ ਘੱਟੋ ਘੱਟ ਅਸੀਂ 10-12 ਜਿਹੜੇ ਲੁਧਿਆਣੇ ਦੀਆਂ ਪਾਰਟੀਆਂ ਨੇ ਜਾਂ ਹੋਰ ਨੇ, ਉਹਨਾਂ ਸਾਰਿਆਂ ਨੇ ਕਿੱਟ ਬਣਾਉਣੀ ਸ਼ੁਰੂ ਕਰਤੀ ਹੈ। ਤੇ ਔਰ ਜਿਹੜੀ ਆ ਹੋਰ ਤੁਹਾਡੇ ਹੈਂਡ ਗਲਬ ਸੀ ਜਾਂ ਮਾਸਕ ਸੀਗੇ N95 ਜਾਂ ਸੈਨੀਟਾਈਜ਼ਰ ਸ਼ੋਰਟੇਜ ਹੋ ਗਈ ਸੀ, ਲੋਕਾਂ ਨੇ ਬਲੈਕ ਮਾਰਕੀਟ ਸ਼ੁਰੂ ਕਰਤੀ ਸੀ, ਅਸੀਂ ਆਪਣੇ ਜਿੰਨੀਆਂ ਡਿਸਟਿਲਰੀਆਂ ਕੋਈ 14-15 ਸੀਗੀਆਂ ਸੀ, ਉਹਨਾਂ ਸਾਰਿਆਂ ਨੂੰ ਲਾਇਸੈਂਸ ਇਸ਼ੂ ਕੀਤੇ, ਔਰ ਅੱਜ ਸਾਡੇ ਕੋਲ ਵੱਡੇ ਬਲਕ ਦੇ ਵਿੱਚ ਜਿਵੇਂ ਤੇਲ ਦੇ ਟੈਂਕਰ ਭਰੇ ਖੜੇ, ਸਾਡੇ ਕੋਲ ਇੱਦਾਂ ਦਾ ਜਿਹੜਾ ਸਿਸਟਮ ਸੈਨੀਟਾਈਜ਼ਰ ਦਾ ਬਣ ਗਿਆ ਹੈਗਾ, ਅਤੇ ਸਾਡੇ ਕੋਲ ਇੰਨੀਆਂ ਹੋ ਗਈਆਂ ਨੇ ਕਿ ਸਾਨੂੰ ਆਪਣੇ ਅਸੀਂ ਖਰੀਦੇ ਸਾਨੂੰ ਸਾਡੇ ਜਿਹੜੇ NGO ਨੇ ਜਾਂ ਸਾਡੇ ਜਿਹੜੇ ਅੱਛੇ ਲੋਕ ਨੇ ਉਹਨਾਂ ਨੇ ਵੀ ਇਹ ਚੀਜ਼ ਨੂੰ ਪ੍ਰਾਇਰਟੀ ਦੇ ਸਾਨੂੰ ਡੋਨੇਟ ਕਰਨਾ ਸ਼ੁਰੂ ਕਰਤਾ, ਪਲੱਸ ਸਰਕਾਰ ਨੇ ਆਪਣਾ ਸਿਸਟਮ ਸੁਤੰਤਰ ਕਰ ਲਿਆ, ਅਸੀਂ ਜਿਹੜੇ ਲੈਬ ਸੀ ਲੈਬ 'ਚ ਮਸ਼ੀਨਰੀ ਅਸੀਂ ਲਾ ਲਈ ਇੰਸਟਾਲ ਹੋ ਗਈ, ਅਸੀਂ ਆਪਣੀ ਲੈਬ ਦੀ ਸਮਰੱਥਾ ਵਧਾਈ, ਔਰ ਉਹ ਸਮਰੱਥਾ ਨੂੰ ਅਸੀਂ ਹੋਰ ਵਧਾਉਣ ਵਾਸਤੇ ਵੀ ਅਸੀਂ ਹੁਣ ਜਿਹੜਾ ਸਾਡੇ ਪਿਛਲੇ ਹਫ਼ਤੇ ਇੱਕ BC ਹੋਈ ਹੈ ਉਹ 'ਚ ਕੁਛ ਜਿਹੜੀਆਂ ਮਸ਼ੀਨਰੀ ਹੈਗੀ ਆ ਉਹ ਹੋਰ ਜਿਹਦੀ ਆਊਟਪੁੱਟ ਬਹੁਤ ਜ਼ਿਆਦਾ ਹੈਗੀ ਆ, ਉਹ ਮਸ਼ੀਨਰੀ ਅਸੀਂ ਪਰਚੇਜ ਕਰਨ ਜਾ ਰਹੇ ਹਾਂ, ਅਤੇ ਅਸੀਂ ਜਿਹੜੇ ਆਪਣਾ ਅਮਰੀਕਾ ਫੈਲਿਆ ਸੀ ਅਸੀਂ ਉਦੋਂ ਇਹਨੂੰ ਪੈਂਡੈਮਿਕ ਡਿਕਲੇਅਰ ਕਰਕੇ ਅਸੀਂ ਕਾਲਜਾਂ ਦੇ ਵਿੱਚ ਜਿਹੜਾ ਸਟਾਫ ਸੀ ਲੈਬ 'ਚ ਸਟਾਫ ਸੀ ਉਹਦੀ ਭਰਤੀ ਵੀ ਵਧਾਈ ਹੈ, ਡਾਕਟਰਾਂ ਦੀ ਭਰਤੀ ਵੀ ਵਧਾਈ ਹੈ, ਪਲੱਸ ਤੌਰ ਤੇ ਬਹੁਤ ਸਾਰੇ ਸਾਡੇ ਕੋਲ ਡਾਕਟਰ ਆ ਅਤੇ ਹੋਰ ਜਿਹੜਾ ਪ੍ਰਾਈਮਰੀ ਦਾ ਸਟਾਫ ਆ ਰਿਹਾ। ਲੇਕਿਨ ਜਿਹੜੀ ਤੁਸੀਂ ਗੱਲ ਤਨਖਾਹ ਦੀ ਕੀਤੀ ਹੈ ਕਿ ਅਸੀਂ ਜਿਹੜੇ ਸਾਡੇ NHO ਦੇ ਜਿੰਨੇ ਵਰਕਰ ਸੀਗੇ ਜਾਂ ਕੰਮ ਕਰਨ ਵਾਲੇ ਸੀ ਉਹਨਾਂ ਸਾਲਾਂ 18% ਜਿਹੜਾ 6% ਹਰ ਸਾਲ ਇਨਸੈਂਟਿਵ ਉਹਨੂੰ ਅਸੀਂ ਇਸ ਸਾਲ 12% ਐਡ ਕਰਕੇ 18% ਦਿੱਤਾ ਹੈਗਾ, ਅਤੇ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਜਿਹਨਾਂ ਵਿਚਾਰੀਆਂ ਬਹੁਤ ਲੰਬੇ ਸਮੇਂ ਤੋਂ ਸੀ ਉਹਨਾਂ ਨੂੰ ਵੀ ਮੈਂ 2500 ਰੁਪਇਆ ਮਹੀਨਾ ਜਿਹੜਾ ਡਿਸਕਸ ਕਰਤਾ ਹੈਗਾ ਕਿ ਉਹ ਤੁਹਾਡਾ ਇਹਦਾ ਘੱਟੋ ਘੱਟ ਥੋੜ੍ਹਾ ਕਿ ਮਿਲਣਾ ਹੀ ਮਿਲਣਾ ਹੈਗਾ, ਬਾਕੀ ਦਾ ਉਹਨਾਂ ਇਨਸੈਂਟਿਵ ਆ ਉਹ ਕੰਟੀਨਿਊ ਰਹਿਣਾ ਉਸ ਤਰ੍ਹਾਂ ਰਹਿਣਾ ਹੈਗਾ। ਕਿਸੇ ਵੀ ਜਿਹੜੀ ਫੋਰਸ ਨੂੰ ਅਸੀਂ ਜਿਹੜੀ ਇੱਦਾਂ ਦੀ ਡਿਗਰੀ ਅਸੀਂ ਅਪਲਾਈ ਨਾ ਕੀਤਾ ਹੋਵੇ, ਲੇਕਿਨ ਹਾਲਾਤ ਇਹ ਨੇ ਕਿ ਵੀ ਇਸ ਵੇਲੇ ਕਿਸੇ ਦੇ ਪੈਸੇ ਦੀ ਜਾਂ ਹੋਰ ਦੀ ਵੈਲਿਊ ਨਹੀਂ ਹੁੰਦੀ,
ਇਸ ਵੇਲੇ ਕਿਹੜਾ ਬੰਦਾ ਕਿਹਦੀ ਸੇਵਾ ਕਰਦਾ ਹੁੰਦਾ ਹੈਗਾ। ਇਹ ਦੇਸ਼ ਦੀ ਲੜਾਈ, ਸਮੁੱਚੇ ਦੇਸ਼ ਸੰਸਾਰ ਦੀ ਲੜਾਈ ਹੈ ਇਸ ਬਿਮਾਰੀ ਦੇ ਖਿਲਾਫ। ਫਿਰ ਜਿੰਨੇ ਸਾਡੇ ਜਿਹੜੇ ਲੋਕ ਲੇਬਰ ਸੀ ਜਾਂ ਜਿਹੜੇ ਜਿਹੜੇ ਲੋੜਵੰਦ ਲੋਕ ਸੀ ਉਹਨਾਂ ਲੋਕਾਂ ਨੂੰ ਰਾਸ਼ਨ ਦੀ ਗੱਲ ਸੀ, ਉਹ ਵੀ ਪੂਰੇ ਦਰਵਾਜ਼ੇ ਖੋਲ੍ਹਤੇ। ਔਰ ਜਿੰਨਾ ਪੈਸੇ ਦੀ ਪਰਵਾਹ ਨਹੀਂ ਕੀਤੀ ਕਿੰਨਾ ਪੈਸਾ ਲੱਗਦਾ ਹੈ, ਕਿੰਨਾ ਉਹ ਹੈ, ਚਾਹੇ ਨੀਲਾ ਕਾਰਡ ਜਾਂ ਕੁਝ ਰਾਸ਼ਨ ਕਾਰਡ ਸੀ ਜਾਂ ਨਹੀਂ, ਤਾਂ ਵੀ ਜਿਹਦਾ ਫੋਨ ਆ ਗਿਆ, ਹੈਲਪਲਾਈਨਾਂ ਬਣ ਗਈਆਂ, ਉਹ ਸਾਰਾ ਕੁਛ ਹੋ ਗਿਆ। ਅਤੇ ਉਹ ਚੀਜ਼ਾਂ ਨੂੰ ਸਟਰੈਂਥਨ ਕੀਤਾ। ਪਰ ਮੈਂ ਇਹ ਕਹਿ ਸਕਦਾ ਕਿ ਜੇ ਸਭ ਤੋਂ ਬਿਹਤਰ ਕੋਈ ਟ੍ਰੀਟਮੈਂਟ ਹੈ ਜਾਂ ਸਭ ਤੋਂ ਬਿਹਤਰ ਕੋਈ ਮੈਨੇਜਮੈਂਟ ਹੈ ਤਾਂ ਉਹ ਪੰਜਾਬ ਦੀ ਹੈਗੀ ਹੈ। ਤੁਸੀਂ ਦੱਸੋ ਲੇਬਰ ਕਿੰਨੀ ਲੇਬਰ ਜਾ ਰਹੀ ਹੈ, ਉਹਨਾਂ ਨੂੰ ਕਿੱਦਾਂ ਅਸੀਂ ਟ੍ਰੇਨ ਦੇ ਚੜ੍ਹਾਉਣਾ, ਫ੍ਰੀ ਟ੍ਰੇਨਾਂ ਦਾ ਕਿਰਾਇਆ ਵੀ ਅਸੀਂ ਦੇਣਾ, ਅਤੇ ਉਹਨਾਂ ਨੂੰ ਜਾਣ ਲੱਗਿਆਂ ਨੂੰ ਨਾਸ਼ਤਾ ਲੰਚ ਦਾ ਪੈਕ ਸਭ ਕੁਛ ਦੇ ਕੇ ਇੱਥੋਂ ਤੋਰਦਾ, ਔਰ ਉਹ ਸਾਰੇ ਖੁਸ਼ੀ ਖੁਸ਼ੀ ਆਪਣੇ ਘਰ ਜਾ ਰਹੇ ਨੇ। ਇਹ ਜ਼ਿੰਮੇਵਾਰੀ ਸਾਡੀ ਪਾਰਟੀ ਅਤੇ ਸਾਡੀ ਸਰਕਾਰ ਨੇ ਚੁੱਕੀ। ਲੇਕਿਨ ਸਿੱਧੂ ਸਾਹਿਬ ਇਹਦੇ ਵਿੱਚ ਦੋ ਹੋਰ ਹੁਣ ਪੁਆਇੰਟ ਆਉਂਦੇ ਨੇ। ਚਲੋ ਤੁਸੀਂ ਲੇਬਰ ਵਾਲਾ ਪੁਆਇੰਟ, ਹਾਲਾਂਕਿ ਸਰਕਾਰ ਦੀ ਇੱਕ ਠੀਕ ਹੈ, ਤੁਸੀਂ ਲੋਕ 35 ਕਰੋੜ ਰੁਪਏ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਲੇਕਿਨ ਉਹਨੂੰ ਵੀ ਕੋਈ ਇੱਕ ਦੂਰ ਗਾਮੀ ਆਪਾਂ ਕਹਿ ਸਕਦੇ, ਐਸਾ ਲੌਂਗ ਟਰਮ ਚ ਕੋਈ ਚੰਗਾ ਫੈਸਲਾ ਤਾਂ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਲੇਬਰ ਨੂੰ ਸਾਹਮਣਾ ਇੱਥੇ ਜ਼ਰੂਰੀ ਸੀ। ਹੁਣ ਝੋਨੇ ਦੀ ਬਿਜਾਈ ਦਾ ਸੀਜ਼ਨ ਆ ਰਿਹਾ ਹੈ, ਤਮਾਮ ਚੁਣੌਤੀਆਂ ਨੇ, ਇੰਡਸਟਰੀ ਦੇ ਆਪਣੇ ਚੈਲੰਜਸ ਆਉਣ ਵਾਲੇ ਨੇ। ਉਸ ਹਾਲਾਤ ਦੇ ਵਿੱਚ ਜੇ ਆਪਾਂ ਕਹੀਏ ਵੀ ਮਾਈਗਰੈਂਟ ਲੇਬਰ ਨੂੰ ਆਪਾਂ ਬਾਹਰ ਕੱਢ ਕੇ ਆਪਣੀ ਪ੍ਰਾਪਤੀ ਹੈ, ਤਾਂ ਮੈਨੂੰ ਲੱਗਦਾ ਵੀ ਉਹ ਥੋੜ੍ਹਾ ਵਾਜਿਬ ਨਹੀਂ ਹੋਏਗਾ। ਮਤਲਬ ਕਾਰਨ ਕੀ ਹੈਗੇ ਨੇ, ਉਹਨਾਂ ਨੂੰ ਇੱਥੇ ਹੋਲਡ ਨਹੀਂ ਕੀਤਾ ਜਾ ਸਕਿਆ ਜਾਂ ਡੇਢ ਦੋ ਮਹੀਨੇ ਹੋਰ ਨਹੀਂ ਸਸਪੈਂਡ ਕੀਤਾ ਜਾ ਸਕਿਆ? ਨਹੀਂ ਲੱਖੀ ਜੀ, ਇਹ ਗੱਲ ਨਹੀਂ ਹੈਗੀ। ਜਦੋਂ ਸਾਡੇ ਬਹੁਤ ਸਾਰੇ ਬੰਦਿਆਂ ਨੇ, 35 ਬੰਦਿਆਂ ਨੇ ਜਦੋਂ ਇੰਡਸਟਰੀ ਸਟਾਰਟ ਹੋ ਗਈ ਨੂੰ ਜਾਣ ਤੋਂ ਐਸੋਲੇਟ ਕੈਂਸਲ ਕਰਾ ਕਰ ਮੁਸ਼ਕਿਲ, ਬਹੁਤ ਸਾਰੇ ਬੱਚੇ ਬੈਚਲਰ ਸੀਗੇ ਇੱਥੇ, ਬਹੁਤ ਸਾਰੇ ਬੱਚੇ ਇੱਥੇ ਜਿਹੜੇ ਕੰਮ ਕਰਨ ਮਿਲਾਉਂਦੇ ਦੂਰ ਆਏ ਸੀ, ਬੈਚਲਰ ਸੀਗੇ, ਜਾਂ ਬਹੁਤ ਸਾਰੇ ਬੱਚੇ ਜਿਹੜੇ ਲੋਕ ਸੀਗੇ ਇੱਥੇ ਹਾੜੇ ਦੀ ਫਸਲ ਕੱਟਣ ਵਾਸਤੇ ਆਏ ਸੀਗੇ, ਉਦੋਂ ਬਾਅਦ ਇੱਥੇ ਉਹ ਕੁਦਰਤੀ ਫਸ ਗਈ। ਔਰ ਬਾਕੀ ਨੂੰ ਬਹੁਤ ਸਾਲ ਹੋ ਗਏ ਸੀ ਜਾਣ ਨੂੰ, ਹਰ ਮਾਂ ਪਿਓ ਨੂੰ ਚਿੰਤਾ ਹੁੰਦੀ ਹੈ ਆਪਣੇ ਬੱਚੇ ਦੀ ਜਾਂ ਪਰਿਵਾਰ ਦੀ ਚਿੰਤਾ ਹੁੰਦੀ ਹੈ। ਇੱਕ ਵਾਰ ਹਰ ਬਾਬਾ ਜਦੋਂ ਅੱਧਾ ਕੋਈ ਲੜਾਈ ਹੁੰਦੀ ਹੈ, ਸਾਰੇ ਬੱਚੇ ਹੁਣ ਜਿਸ ਤਰ੍ਹਾਂ ਆਪਣੇ ਕੋਲ ਵੀ 40-50 ਹਜ਼ਾਰ ਬੰਦਾ ਸਾਰੇ ਪਾਸੋਂ ਆ ਰਿਹਾ, 30 ਹਜ਼ਾਰ ਬੰਦਾ ਬਾਹਰੋਂ ਆਪਣੇ ਕੋਲ ਵੀ ਆ ਰਿਹਾ ਸਾਰਾ, ਲੇਕਿਨ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਔਰ ਦੂਜੀ ਇੰਡਸਟਰੀ ਵੀ ਨਾਲੋਂ ਪਹਿਲਾਂ ਲਾਈਫ ਜ਼ਰੂਰੀ ਹੈ। ਅਸੀਂ ਜੇ ਉਹਨਾਂ ਨੂੰ ਇੱਥੇ ਪ੍ਰੈਸ਼ਰ ਥੱਲੇ ਰੱਖਦੇ ਜਾਂ ਹੋਰ ਰੱਖਦੇ, ਤਾਂ ਹਾਲਾਂਕਿ ਇੱਥੇ ਉਹਨਾਂ ਨੂੰ ਖਾਣ ਪੀਣ ਦੀ ਕਮੀ ਕੋਈ ਨਹੀਂ ਸੀ, ਔਰ ਉਹਨਾਂ ਨੂੰ ਅਸੀਂ ਹੁਣ ਵੀ ਖੁੱਲ੍ਹੀ ਔਫਰ ਕੀਤੀ ਤੁਸੀਂ ਨਾ ਜਾਓ, ਲੇਕਿਨ ਅਸੀਂ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੂੰ ਵੀ ਸਮਝਿਆ ਹੈਗਾ ਕਿ ਇਹਦਾ ਵੀ ਕਹੀਏ ਵੀ ਇਕੱਲੀ ਇੰਡਸਟਰੀ ਦੀ ਗੱਲ ਹੈ ਜਾਂ ਖੇਤੀ ਦੀ ਗੱਲ ਹੈ, ਅਸੀਂ ਖੇਤੀ ਦੇ ਸਿਸਟਮ 'ਚ ਵੀ ਚੇਂਜ ਲਿਆ ਰਹੇ ਹਾਂ ਕਿ ਅਸੀਂ ਉਹਨੂੰ ਜਿਹੜੀ ਖੇਤੀ ਨੂੰ ਜਿਹੜਾ ਬਜਾਏ ਅਸੀਂ ਆਪਣਾ ਪਨੀਰ ਹੀ ਲਾਉਣ ਦੇ, ਅਸੀਂ ਸੀਡ ਰਾਹੀਂ ਵੀ ਜਿਹੜੀ ਡਰਿੱਲ ਨਾਲ ਵੀ ਬੀਜਣ ਦਾ ਅਸੀਂ ਫੈਸਲਾ ਲਿਆ ਕਿ ਜਿਹੜੀ ਅਸੀਂ ਹੁਣ ਅਸੀਂ ਉਹਨੂੰ ਬਕਾਇਦਾ ਮਸ਼ੀਨ ਨਾਲ ਬੀਜਾਂਗੇ, ਅਤੇ ਜਿਹੜਾ ਉਹਦੇ ਨਾਲ ਵੀ ਸਾਡਾ ਜਿਹੜਾ ਖਰਚਾ ਵੀ ਘੱਟਦਾ ਅਤੇ ਪਲੱਸ ਸਾਡਾ ਪਾਣੀ ਵੀ ਬਚਦਾ ਹੈਗਾ। ਕਈ ਗੱਲਾਂ ਨੇ ਕੁਦਰਤ ਬੜੀ ਬਲਵਾਨ ਨਾਲ ਹਰ ਚੀਜ਼ ਦਾ ਕੋਈ ਨਾ ਕੋਈ ਸਬਸਿਡ ਲੱਭ ਜਾਂਦਾ। ਔਰ ਦੂਜੀ ਗੱਲ ਇਹ, ਉਹਨਾਂ ਨੂੰ ਜੇ ਅਸੀਂ ਰੋਕਦੇ, ਉਹ ਇੱਥੇ ਅੰਡਰ ਪ੍ਰੈਸ਼ਰ ਕੰਮ ਨਹੀਂ ਸੀ ਕਰਨ, ਉਹਦੀ ਪ੍ਰੋਡਕਸ਼ਨ ਨਹੀਂ ਸੀ ਹੋਣੀ, ਅਤੇ ਇੱਕ ਵਾਰ ਜਿਹੜਾ ਸੀਗਾ ਉਹਨਾਂ ਦਾ ਜਾ ਕੇ ਉਹ ਮਹੀਨੇ ਡੇਢ ਮਹੀਨੇ ਬਾਅਦ ਤਕਰੀਬਨ ਸਾਰੇ ਲੋਕ ਇਹ ਵਾਪਸ ਆਉਣਗੇ, ਕਿਉਂਕਿ ਇੱਕ ਵਾਰੀ ਹਰ ਮਾਂ ਪਿਓ ਨੂੰ, ਹਰ ਕਈਆਂ ਦੀ ਵਾਈਫ ਉੱਥੇ ਸੀ, ਬੱਚੇ ਉੱਥੇ ਸੀਗੇ, ਇੱਥੇ ਇਕੱਲੇ ਸੀਗੇ, ਜਾਂ ਕਈਆਂ ਦੇ ਬੱਚੇ ਇੱਥੇ ਸੀ ਆਪ ਉੱਥੇ ਸੀਗੇ, ਉਹ ਫਸ ਗਏ ਸਾਰੇ। ਲੇਕਿਨ ਸਾਡੇ ਬਹੁਤ ਸਾਰੇ ਬੰਦੇ ਬਾਹਰੋਂ ਆ ਵੀ ਰਹੇ ਨੇ। ਇਹ ਤਾਂ ਚਲੋ ਕੁਐਸਚਨ ਹੁਣ ਗੱਲ ਚੋਂ ਗੱਲ ਹੈਗੀ, ਲੇਕਿਨ ਚਲੋ ਮੈਂ ਇਸ ਚੀਜ਼ ਤੇ ਨਾ ਜਾਂਦਾ ਵਾਪਸ ਉਸ ਚੀਜ਼ ਤੇ ਆਵਾਂਗਾ ਜਿਹੜੇ ਵਿਰੋਧੀ ਦਿਨਾਂ ਅਕਸਰ, ਹਾਲਾਂਕਿ ਐਸੇ ਮਾਹੌਲ ਦੇ ਵਿੱਚ ਇਹ ਗੱਲਾਂ ਦੇ ਮਾਇਨੇ ਕੀ ਹੁੰਦੇ ਨੇ, ਵੀ ਜਿਵੇਂ ਤੁਹਾਨੂੰ ਕਿਹਾ ਗਿਆ ਤੁਹਾਡੇ ਖਿਲਾਫ਼ ਕਾਫ਼ੀ ਅਕਾਲੀ ਦਲ ਨੇ ਵੀ ਪ੍ਰਚਾਰ ਕੀਤਾ ਤੇ ਤੁਹਾਡੀ ਤਾਂ ਬਰਖਾਸਤ ਕੀ ਬਤੌਰ ਹੈਲਥ ਮਿਨਿਸਟਰ, ਵੀ ਉਹਨਾਂ ਨੇ ਕਿਹਾ ਵੀ ਹੋ ਜਾਣੀ ਚਾਹੀਦੀ, ਵੀ ਬਲਬੀਰ ਸਿੰਘ ਸਿੱਧੂ ਇੱਕ ਫੇਲਡ ਹੈਲਥ ਮਿਨਿਸਟਰ ਸਾਬਤ ਹੋਏ ਨੇ। ਇਹ ਕਿਹਾ ਵੀ ਤੁਸੀਂ ਆਪਣੇ ਘਰੋਂ ਤੱਕ ਨਹੀਂ ਨਿਕਲੇ, ਤੁਸੀਂ ਵੀਡੀਓ ਕਾਨਫਰੰਸਾਂ ਰਾਹੀਂ ਤਾਂ ਕੰਮ ਕਰਦੇ ਰਹੇ ਲੇਕਿਨ ਫੀਲਡ 'ਚ ਨਹੀਂ ਗਏ, ਤੁਹਾਨੂੰ ਅਕਾਲੀ ਦਲ ਨੇ ਤੋਹਮਤਾਂ ਦਿੱਤੀਆਂ ਜੀ। ਦੇਖੋ ਕੇਰਲਾ ਦੇ ਹੈਲਥ ਮਿਨਿਸਟਰ ਨੂੰ ਦੇਖੋ, ਦਿੱਲੀ ਦਿਆਂ ਨੂੰ ਦੇਖੋ, ਸਾਰੇ ਲੋਕ ਫੀਲਡ 'ਚ ਜਾ ਰਹੇ ਨੇ, ਪੰਜਾਬ ਦਾ ਹੈਲਥ ਮਿਨਿਸਟਰ ਫੀਲਡ 'ਚ ਨਹੀਂ ਜਾ ਰਿਹਾ। ਇਹ ਸਾਰੀਆਂ ਤੋਹਮਤਾਂ ਨੂੰ ਤੁਸੀਂ ਕਿਵੇਂ ਲੈਂਦੇ ਹੋ? ਦੇਖੋ ਗੱਲ ਇੱਦਾਂ ਕਹਿੰਦਾ, ਜਿੰਨੀ ਮਰਜ਼ੀ ਨੂੰ ਚੰਗੀਆਂ ਸੱਸ ਨੇ, ਕੋਈ ਨਾ ਕੋਈ ਨੁਕਸ ਕੱਢਣਾ ਹੀ ਹੁੰਦਾ। ਪਰ ਗੱਲ ਸੁਣੋ ਮੇਰੀ, ਸਾਡਾ ਸੂਬਾ ਛੋਟਾ ਜਿਹਾ ਹੈਗਾ, ਸਾਡੀ ਕਨੈਕਟੀਵਿਟੀ ਇੰਨੀ ਫਾਸਟ ਹੈਗੀ ਹੈ, ਇੰਨੀ ਤੇਜ਼ ਹੈਗੀ ਹੈ, ਅਸੀਂ ਹਰ ਜਗ੍ਹਾ 'ਤੇ ਸੀ। ਔਰ CM ਸਾਹਿਬ ਨੇ ਕਿਹਾ ਸੀ ਵੀ ਤੁਸੀਂ ਇਸ ਤਰੀਕੇ ਨਾਲ ਜਿਹੜਾ ਉੱਥੇ ਜਾਓਗੇ ਤਾਂ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਸਾਰਾ ਤੁਹਾਡੇ ਪਿੱਛੇ ਹੋ ਜਾਏਗਾ। ਲੇਕਿਨ ਮੈਂ ਸਾਰੇ ਪੰਜਾਬ ਦਾ, ਜਦੋਂ ਮੈਨੂੰ ਪਤਾ ਲੱਗਿਆ ਵੀ ਹੁਣ ਮਾਹੌਲ ਦੇ ਵਿੱਚ ਮੈਨੂੰ ਜਾਣ ਦੀ ਜ਼ਰੂਰਤ ਹੈ, ਮੈਂ ਪੂਰੇ ਪੰਜਾਬ ਦਾ ਰਾਊਂਡ ਲਾ ਕੇ ਆਇਆ। ਠੀਕ ਹੈ ਨਾ, ਮੈਂ ਪਹਿਲੇ ਰਾਊਂਡ ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਨੂੰ ਬਠਿੰਡੇ ਬੁਲਾਇਆ ਪ੍ਰਸ਼ਾਸਨ ਨੂੰ ਬਠਿੰਡਾ, ਅਤੇ ਉਹ ਕਰਕੇ ਮੈਂ ਕਲੀਅਰ ਇੱਥੇ ਵਾਪਸ ਆਇਆ। ਅਤੇ ਉਦੋਂ
मैं दूसरा राउंड हुशियारपुर पठानकोट दुआ चिंतपुर में फिर गुरदासपुर अमृतसर फिर कपूरथला जलंधर की मीटिंग मैं जलंधर लेकिन साथ जरा असं जरूरी नहीं कि तुम उचो जे तुम इतने जोड़ा प्रोक्योरमेंट से जी उन्होंने चीजा चाहिए सी प्रोवाइड करने जरूरी सी मेरा मैनेजमेंट की गल है तो कितने भी बैठ के हो सकती है बिल्कुल बैठ के हो सकती है और तो संसार बहुत छोटा हो गया ठीक है ना छोटा हो गया तो यह तो यदा ने अकाली दल ने ज मेरी बर्खास्त नहीं मांग लेंगे मैं ये कहना चाहता मेरी बर्खास्त ना वो मैं मिनिस्टर बनाने वाले ने तो ना वो मैं उन्होंने को अधिकार है कि बैठो अपना अस्तीफा मंगण सवाल इस गल का है कि उन्होंने बजाय चलो मेरी तो जो मर्जी कह उन्होंने साढ़े सूबे के मुख्यमंत्री प्रशंसा करनी पड़ती है साढ़िया टीमों की उन्होंने मनोबल गेरन की गल नहीं होनी चाहिए उन्होंने हौसले बुलंद करने की जरूरत उन्होंने उन्होंने शाबाशी देनी चाहिए है कि जिन्हों हालातों के लोगों ने इस महामारी का टाकरा किया वो बधाई दे पात्र ने और तुम देखे होना सा एक बेचारा पुलिस अफसर भी जान गुआ लिया एक की बांह वढ़ी गई और फिर भी उन्हें बहादुरी इस गल सल्यूट दिता कि वही गल है फिर किन्ने साडे जिहड़े ड्राइवर बेचारे अपनी जान का रिस्क पा के सारा इंफेक्शन बुकों लैके आए तो उन्होंने एक बार बेचारा हार्ट अटैक हो उनकी भी जान चली गई और किन्ने साडे होर कीमती जो 28-30 बंदे जिहड़े साढ़े तकरीबन उन्होंने हुण तक डैथ हुई है पर वह सारे बंदों को कोई ना कोई बीमारी नाल सी जो कोई शुगर का मरीज से कोई ब्लड प्रेशर का मरीज से जो टीबी का हम कई बंद जो टीबी के मरीज ने उनके लंग्स बहुत वीक हो जाते हैं तो वह इदा जो असी सारा यही भी इनकुआरी कराई कि असी जो बंदे डैथ क्यों हो रही है जो जी कोमोरबिडिटी हैगी चीज भी वो काफ़ी काउंट किया लेकिन फिर भी हिंदुस्तान का पूरे मैं ब्रिटिश कोलंबिया तो जगरूप सिंह बराड़ मेरे दोस्त ने जो उतों के एम एल ए ने कि उन्होंने मेरी गल् सुनिया काफ़ी आस में विचार बंदरा किया तो बड़ा अच्छा लगे कि उन्होंने अद्धा घंटा मेरे को आया मैं उन्होंने दसा भी असं आह कर रहे हैं फिर देखो इटली ने कि वही गलती की उन्होंने कोविड सेंटर से दूसरे हॉस्पिटल इकट्ठे करते असी कोविड सेंटर वखरा किया असी आइसोलेशन वार्ड अपने वखरे बनाए असी क्वारंटीन का सिस्टम वखरा बनाया असी जो बंदों बाहरों लैके आना सैंपलिंग करने वास्ते वखरा सिस्टम रखा लेकिन ये चीज़ा सारियां इन्हों प्रशंसा करनी बनती सी ना कि इन्हों निंदा करनी बनती सी और दूजी गल मैंने उन्होंने निंदा की परवाह नहीं मैं उन्होंने विरोधियों ने कि भी अज मेरी गल सुनो विरोधियों के हूँ क्यों बोलती बंद होगी हूँ बोलती टाम बंद हुई कि भी असी 1350 बंदा जो सा मरीज से जे बंदा मार्केट चले जाता 1750 बंदा या होर मार्केट के विचर भी रहने अज किन्ने हज़ार बंदे इन्फेक्टेड हो जाते तो किन्ने परिवारों नुकसान होंगे इस गल का मैं तो ईवन जो सरपंच की डैथ हुई है वो सरपंच का संस्कार भी इस करके गया उ संस्कार से कि लोगों के इस गल का हौसला हो लोग अपने मादर फादर दिया जो डेड बॉडी छड़ के भज गए लोग संस्कार करना बहुत गल उन्होंने डेड बॉडी लैन नहीं आए मिलने नहीं आए बहुत सारे बंद ने तो अपनी मादर को इतने एक लुधियाने का केस है कि हॉस्पिटल दाखिल करती मुड़के हाल चाल ही नहीं पूछा उल्टा हॉस्पिटल के एलीगेशन आ हॉस्पिटल बड़ा बड़े पैसे मंगता है लेकिन ये चीज़ा तो असी तो उस गल समझिया और सरकार ने हर तरह की सहूलत दी लेकिन साढ़े हम देखो आशा वर्कर से चार बेचारियाँ वह भी पॉजिटिव हो गई लेकिन अब असी आशा वर्कर या किसी बंद उन्होंने असी मनोबल गेरना नहीं चाहिए उन्होंने बल्कि उच्चा करने वास्ते सबों बधाई देनी बनती है ये लोग मेरे तो जो मर्जी कहने मैं मौरा कहने तो मेरे जो मजिठिया वर्गे ज होर इन्हों की मैं कोई परवाह नहीं चंदू वर्गी मैंने कोई परवाह नहीं क्योंकि इन्होंने लोगों के संतुलन यह जी ने हरसिमरत भी मैंने कोई परवाह नहीं जसवीर की भी मैंने कोई परवाह नहीं मैंने ये परवाह तो अपनी कांग्रेस पार्टी की प्रधान सोनिया गांधी ज सूबे के मुख्यमंत्री कैप्टन अमरिंदर सिंह सुनील जाखड़ की अपने पंजाब के लोगों की जिड़े जिन्हें सिर पर असं अज असी जिन्होंने असी सेवा से लगे हुए हैं जो उन्होंने कंडा चुन तो मैं तकलीफ होंगी है पर इन लोगों को इन्हों का काम होंगे कि असी सियासत कर रहे हैं पर सियासत कदम लाशा से नहीं की जाती सियासत हमेशा सियासत के समय वोटा से जी मर्जी कर लैन कोई गल नहीं उदो जो मर्जी कह पर अज असी तो लोगों के जोड़े घर के चिराग जो किसी घर का चिराग बुझद है या किसी घर का कोई बंदा जाता उस परिवार को पूछ के देखो तो की बीती है पर इन लोगों थोड़े भी सियासत करने की कोशिश की लोग इन्होंने कभी बात नहीं कर सिद्धू साहब इस एक होर तुम्हें क्या भी तुम ब्रिटिश कोलंबिया के जोड़े लीडर सन उन्होंने गल की उन्होंने शलाघा की पंजाब के कामकाज की असी
ਇਹ ਮੰਨਦੇ ਵੀ ਪੰਜਾਬ ਦੇ ਸਟੈਂਡਰਡ ਦੇ ਹਿਸਾਬ ਨਾਲ ਜਾਂ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਇਸ ਮਹਾਮਾਰੀ ਨੇ ਜ਼ਿਆਦਾ ਪੈਰ ਧਰਿਆ ਸੀਗਾ, ਲੇਕਿਨ ਗੁਆਂਢੀ ਸੂਬੇ ਹਰਿਆਣਾ ਜਾਂ ਹੋਰ ਐਸੇ ਸੂਬੇ ਨੇ ਜਿਨ੍ਹਾਂ ਦੇ ਨਾਲ ਹਮੇਸ਼ਾ ਕੰਪੈਰੀਜ਼ਨ ਕੀਤਾ ਜਾਂਦਾ ਹੈ, ਜਿਹੜੀ ਮੋਰਟੈਲਿਟੀ ਰੇਟ ਹੈ ਯਾਨੀ ਕਿ ਜਿਹੜੀ ਮੌਤਾਂ ਦੀ ਸੰਖਿਆ ਹੈ, ਕਿੰਨੇ ਲੋਕ ਇਨਫੈਕਟਿਡ ਹੋਏ ਤੇ ਉਹਨਾਂ ਚੋਂ ਕਿੰਨਿਆਂ ਦੀ ਮੌਤ ਹੋਈ, ਉਹਦੇ ਪੱਖੋਂ ਵੀ ਪੰਜਾਬ ਦੇ ਅੰਕੜੇ ਨੂੰ ਉੱਤੇ ਮੰਨਿਆ ਗਿਆ। ਤੇ ਅੱਜ ਜਦੋਂ ਇੱਕ ਪਿੱਛੇ ਬੀਤੇ ਹਫ਼ਤੇ ਇੱਕ ਬੜਾ ਅਹਿਮ ਫੈਸਲਾ ਸੀ, ਹਾਲਾਂਕਿ ਸੂਬੇ ਦੇ ਅਰਥਚਾਰੇ ਦੇ ਰੋਸ਼ਨੀ ਚੋਂ ਲੈਣਾ ਜ਼ਰੂਰੀ ਸੀਗਾ, ਵੀ ਸ਼ਰਾਬਾਂ ਦੇ ਠੇਕੇ ਜਿਹੜੇ ਖੁੱਲ੍ਹਣੇ ਸੀ ਜਾਂ ਉਹਨਾਂ ਦੀ ਜਿਹੜੀ ਹੋਮ ਡਿਲੀਵਰੀ ਦੀ ਗੱਲ ਸੀ, ਤੁਸੀਂ ਕਿਉਂਕਿ ਸਿਹਤ ਮੰਤਰੀ ਹੋ ਤੇ ਬਤੌਰ ਸਿਹਤ ਮੰਤਰੀ ਹੋਣ ਦੇ ਨਾਤੇ ਲੋਕਾਂ ਦੀ ਸਿਹਤ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈ, ਕਿਵੇਂ ਮੰਨਦੇ ਹੋ ਵੀ ਇੱਕ ਪਾਸੇ ਅਰਥਚਾਰੇ ਦੀਆਂ ਮਜਬੂਰੀਆਂ ਨੇ ਤੇ ਤੁਹਾਨੂੰ ਠੇਕੇ ਖੋਲ੍ਹਣੇ ਪੈ ਰਹੇ, ਅੱਜ ਵਿਰੋਧੀ ਪਾਰਟੀਆਂ ਉਸ ਤੇ ਵੀ ਕਟਾਕਸ਼ ਕਰ ਰਹੀਆਂ ਵੀ ਇਹ ਠੇਕੇ ਖੋਲ੍ਹ ਰਹੀ ਹੈ ਸਰਕਾਰ, ਇਸ ਹਾਲਾਤ ਦੇ ਵਿੱਚ ਠੇਕੇ ਖੋਲ੍ਹ ਰਹੀ ਹੈ, ਸ਼ਰਾਬਾਂ ਦੇ ਉਹ ਵੰਡੇ ਜਾ ਰਹੇ ਨੇ। ਦੂਸਰੇ ਪਾਸੇ ਮੇਰਾ ਨਾਲ ਦੇ ਜੁੜਦਾ ਸਵਾਲ ਮੋਰਟੈਲਿਟੀ ਰੇਟ ਦਾ ਵੀ, ਜਿਹੜੇ ਇਨਫੈਕਟਡ ਲੋਕ ਨੇ ਉਹਨਾਂ 'ਚ ਮੌਤਾਂ ਪੰਜਾਬ 'ਚ ਥੋੜੀਆਂ ਜ਼ਿਆਦਾ ਹੋਈਆਂ ਹਰਿਆਣਾ ਦੇ ਮੁਕਾਬਲੇ ਹੋਰ ਸੂਬਿਆਂ ਦੇ ਮੁਕਾਬਲੇ, ਕੀ ਕਹਿਣਾ ਚਾਹੋ? ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਵੀ ਹਰਿਆਣੇ ਦਾ ਜਿਹੜਾ ਸਿਸਟਮ ਹੈ ਉਹਨੂੰ ਮੈਂ ਤਾਂ ਉਹਨੂੰ ਬੜਾ ਸਮਝਿਆ ਹੈਗਾ, ਉਹਨਾਂ ਨੇ ਬਹੁਤ ਸਾਰੇ ਬੰਦਿਆਂ ਨੂੰ ਕਿਤੇ ਰਿਕਾਰਡ ਤੇ ਨਹੀਂ ਲੈ ਕੇ ਆਉਣਾ, ਹਰ ਚੀਜ਼ ਨੂੰ ਰਿਕਾਰਡ ਤੇ। ਹੁਣ ਜਿਹੜਾ ਬੰਦਾ ਟੀਵੀ ਦਾ ਮਰੀਜ਼ ਸੀਗਾ ਪਰ ਉਹ ਬੰਦੇ ਨੂੰ ਪ੍ਰੋਬਲਮ ਆ ਗਈ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ ਉੱਥੇ ਜਾ, ਕਈ ਬੰਦਿਆਂ ਨੂੰ ਅਸੀਂ ਉਹਨੂੰ ਵੀ ਕਾਉਂਟ ਅਸੀਂ ਜੇ ਹੁਣ 6 ਮਿੰਟ ਦੀ ਬੱਚੀ ਜਿਹੜੀ ਪੀਲੀਅਰ ਡੈਥ ਹੋਈ ਆ ਉਹ ਹਾਲਾਂਕਿ 1.25 ਮਿੰਟ ਹੋਸਪਿਟਲ ਦੇ ਵਿੱਚ ਵੈਂਟੀਲੇਟਰ ਤੇ ਸੀਗੀ, ਉਹ ਕੋਈ ਮਾਂ ਨੈਗੇਟਿਵ ਆਇਆ, ਉਹਦਾ ਫਾਦਰ ਨੈਗੇਟਿਵ ਨੈਗੇਟਿਵ ਆਇਆ, ਉਹਦਾ ਪਰਿਵਾਰ ਸਾਰਾ ਨੈਗੇਟਿਵ ਪਾਇਆ ਗਿਆ, ਉਹਨੂੰ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਸੀ। ਜਾਂ ਜਿਹੜੇ ਬੰਦੇ ਚੰਡੀਗੜ੍ਹ ਪੀਜੀਆਈ 'ਚ ਜਿਹਨਾਂ ਦੀ ਡੈਥ ਹੋਈ ਆ ਉਹ ਬੰਦੇ ਵੀ ਅਸੀਂ ਤਾਂ ਕਾਊਂਟ ਕੀਤੇ, ਉਹ ਸਾਡੇ ਪੰਜਾਬ ਦੇ ਵਾਸੀ ਨੇ, ਕੋਈ ਇਹ ਇਹ ਇਸ ਗੱਲ ਸਾਨੂੰ ਕੋਈ ਲੁਕਾਉਣ ਦੀ ਗੱਲ ਨਹੀਂ, ਅਸੀਂ ਗੱਲ ਲੁਕਾਉਂਦੇ ਤਾਂ ਸ਼ਾਇਦ ਇਹਦਾ ਗੱਲ ਦਾ ਲੋਕਾਂ ਦੇ ਹੋਰ ਜਿਹੜਾ ਰਿਜ਼ਲਟ ਕੱਢਣਾ ਸੀਗਾ। ਜਿਹੜੀ ਤੁਸੀਂ ਦੂਜੀ ਗੱਲ ਕੀਤੀ ਆਪਣੀ ਕਿ ਵੀ ਤੁਸੀਂ ਰੇਟ ਵੱਧ, ਅੱਜ ਦੀ ਡੇਟ ਤੁਸੀਂ ਰੇਟ ਚੈੱਕ ਕਰ ਲਓ, ਸਾਡਾ ਰੇਟ 1.5 ਪੁਆਇੰਟ ਦੇ ਉੱਤੇ ਆ ਗਿਆ ਹੈਗਾ, ਬਾਕੀ ਇਹਦਾ ਕਾਫੀ ਜ਼ਿਆਦਾ ਹੈਗਾ। ਤੇ ਇੱਕ ਵੀ ਜਗਰੂਪ ਸਿੰਘ ਦੀ ਗੱਲ ਕੀਤੀ ਆ, ਉਹਨਾਂ ਕੋਲ ਵੀ 94-95 ਜਿਹੜੀਆਂ ਡੈਥ ਹੋਈਆਂ ਨੇ ਪਾਕਿਸਤਾਨ ਕੋਲੰਬੀਆ ਦੇ ਵਿੱਚ, ਸਾਡੀ ਪਾਪੂਲੇਸ਼ਨ ਅਤੇ ਉਹਦੀ ਪਾਪੂਲੇਸ਼ਨ ਦਾ ਕਾਫੀ ਫਰਕ ਹੈਗਾ, ਔਰ ਉਹਨਾਂ ਦੀ ਜਿਹੜੀ ਡੈਥ ਜ਼ਿਆਦਾਤਰ ਹੋਈਆਂ ਉਹ ਵੀ 70 ਸਾਲ ਤੋਂ ਉੱਪਰ ਵਾਲੇ ਬੰਦੇ ਜਿਹੜੇ ਬਜ਼ੁਰਗ ਲੋਕ ਸੀ ਉਹਨਾਂ ਦੀਆਂ ਹੋਈਆਂ ਨੇ। ਕਹਿੰਦੇ ਕਿ ਉਹ ਅਸੀਂ ਕਰਕੇ ਕੀਤਾ ਸੀ ਕਿ ਜਿਹੜਾ ਅਸੀਂ ਕੋਵਿਡ ਦਾ ਅਸੀਂ ਜਿਹੜਾ ਹੋਸਪਿਟਲ ਬਣਾਉਣ ਦਾ ਜਿਹੜਾ ਸਾਡਾ ਉਹ ਸੀਗਾ, ਉਹ ਸੇਫ ਸਾਡੇ ਵਾਲਾ ਪੈਟਰਨ ਨੇ ਉੱਥੇ ਆ, ਉਹਨਾਂ ਨੇ ਉਹਨੂੰ ਬਾਈਫਰਕਟ ਕੀਤਾ, ਵੱਖਰਾ ਵੱਖਰਾ ਕਾਫੀ ਕੀਤਾ। ਅੱਜ ਦੇਖੋ ਅਸੀਂ ਇੱਕ ਦਿਨ ਹਰਿਆਣੇ ਨੇ ਆਪਣੀ ਓਪੀਡੀ ਬੰਦ ਕਰਤੀ, ਅਸੀਂ ਕਿਤੇ ਬੰਦ ਨਹੀਂ ਕੀਤੀ ਆਪਣੀ, ਜਿਹੜੀ ਅਸੀਂ ਜੇ ਸਿਵਲ ਹੋਸਪਿਟਲ ਜੇ ਕੋਵਿਡ ਦਾ ਸੈਂਟਰ ਹੈਗਾ ਤਾਂ ISI ਹੋਸਪਿਟਲ ਅਸੀਂ ਜਨਰਲ ਹੋਸਪਿਟਲ ਬਣਾਤਾ, ਜਾਂ ਅਰਬਨ ਡਿਸਪੈਂਸਰੀ ਅਸੀਂ ਹੋਸਪਿਟਲ ਦਾ ਰੂਪ ਦੇ ਦਿੱਤੀ, ਇਸ ਰੂਪ ਦਿੱਤਾ ਉੱਥੇ ਜਿਹੜੇ ਸਾਡੇ ਜਨਰਲ ਇਲਾਜ ਸੀ ਲੋਕਾਂ ਦੇ ਉਹ ਪ੍ਰੋਪਰ ਚੱਲਦੇ ਰਹੇ ਨੇ, ਉਹ ਇੱਕ ਦਿਨ ਵੀ ਅਸੀਂ ਬੰਦ ਨਹੀਂ ਕੀਤੇ। ਇਹ ਇਹ ਕਿੱਡੀ ਵੱਡੀ ਗੱਲ ਹੈ ਕਿ ਇਹ ਤੁਸੀਂ ਦੱਸੋ ਵੀ ਉਹਨਾਂ ਦੇ PGI ਨੇ ਵੀ ਓਪੀਡੀ ਆਪਣੀ ਬੰਦ ਕਰਤੀ ਸੀ, ਪਰ ਅਸੀਂ ਆਪਣੀ ਓਪੀਡੀ ਬੰਦ ਕੀਤੀ, ਅਸੀਂ ਬਲਕਿ ਫਲਿਊ ਕਾਰਨਰ ਤੋਂ ਜਿਹੜੇ ਬੰਦੇ ਸਾਡੇ ਕੋਲ ਰੋਜ਼ ਓਪੀਡੀ ਜਾਂਦੇ ਸੀ ਉੱਥੋਂ ਵੀ ਕਾਫੀ ਬੰਦਿਆਂ ਨੂੰ ਜਿਹੜਾ ਅਸੀਂ ਜਿਹੜੇ ਸਿਮਟਮ ਵਾਲੇ ਸੀ ਕੱਢ ਕੇ ਉਹਨਾਂ ਨੂੰ ਅਸੀਂ ਚੈੱਕ ਕੀਤਾ ਤਾਂ ਉਹ ਪੋਜ਼ਿਟਿਵ ਪਾਏ ਗਏ ਤੇ ਉਹਨਾਂ ਨੂੰ ਐਸਪੈਸ਼ਲ ਵਾਰਡ ਤੇ ਰੱਖਿਆ। ਤੇ ਜਿਹੜਾ ਨਾਲ ਦੇ ਸ਼ਰਾਬ ਦੇ ਠੇਕਿਆਂ ਦਾ ਜਿਹੜਾ ਸੀਗਾ ਜੀ, ਲੋਕ ਕਹਿੰਦੇ ਨੇ ਮੈਂ ਗੱਲ ਕਰਨੀ ਚਾਹੁੰਦਾ ਹਾਂ, ਦੇਖੋ ਕਿਸੇ ਵੀ ਸਟੇਟ ਨੂੰ ਬਗੈਰ ਪੈਸੇ ਤੋਂ ਸਟੇਟ ਲੜ ਨਹੀਂ ਸਕਦੀ, ਸੈਂਟਰ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਗੱਲ ਦੇ ਵਿੱਚ, ਉਲਟਾ ਸਾਡਾ ਜਿਹੜਾ GST ਦਾ 4-5 ਹਜ਼ਾਰ ਕਰੋੜ ਰੁਪਇਆ ਹੈਗਾ ਉੱਥੇ ਫਸਿਆ ਪਿਆ, ਸਾਨੂੰ ਉਹਦਾ ਏਰੀਆ ਸਾਨੂੰ ਅੱਜ ਤੱਕ ਨਹੀਂ ਮਿਲਿਆ, ਜਿਹੜਾ ਸਾਡਾ ਜਿੰਦੀ ਪੁੱਛ ਸਾਡਾ ਹੱਕ ਹੈ, ਉਹ ਸਾਡਾ ਰਾਈਟ ਹੈ, ਸਾਡੇ ਸੂਬੇ ਦਾ ਪੈਸਾ ਹੈਗਾ ਉਹ ਸਾਨੂੰ ਨਹੀਂ ਮਿਲਿਆ। ਤੇ ਫਿਰ ਜਿਹੜੀ ਬਾਕੀ ਗੱਲਾਂ ਹੈਗੀਆਂ ਨੇ ਉਹ ਸਾਡਾ ਉਹਨਾਂ ਨੇ ਸੈਂਟਰ ਨੇ ਮਦਦ ਜਾਣੀ ਸੀ ਸਾਨੂੰ, ਉਲਟਾ ਕੋਈ ਬੰਦਾ ਇਹ ਕਹੇ ਵੀ ਤੁਸੀਂ ਬਿਨਾਂ ਹਥਿਆਰੋਂ ਲੜਾਈ ਲੜੋ, ਪਰ ਅਸੀਂ ਉਸ ਲੜਾਈ ਨੂੰ ਇੰਨਾ ਬਾਖੂਬੀ ਨਾਲ ਲੜਿਆ ਕਿ ਚਾਹੇ ਹਥਿਆਰ ਛੋਟੇ ਚਾਹੇ ਵੱਡੇ ਸੀ ਪਰ ਅਸੀਂ ਉਸ ਲੜੇ। ਹੁਣ ਕੋਈ ਵੀ ਚੀਜ਼ ਰੈਵਨਿਊ ਤੋਂ ਬਗੈਰ ਚੱਲ ਨਹੀਂ ਸਕਦੀ, ਟੀਸੀਲਾਂ ਸਾਡੀਆਂ ਬੰਦ ਨੇ, ਬਾਕੀ ਸਾਰੇ ਸਾਡੇ ਸਿਸਟਮ ਸਾਰਾ ਬੰਦ ਹੋ ਗਿਆ। ਅੱਛਾ ਲੋਕਾਂ ਨੂੰ ਜੇ ਅਸੀਂ ਅੱਜ ਸ਼ਰਾਬ ਦੇ ਠੇਕੇ 'ਚ ਅਸੀਂ ਦੇਖੋ ਦੂਜੇ ਪਾਸੇ ਜਿਹੜੇ ਸਾਡੇ ਸੀਗੇ ਬੰਦੇ ਡਿਡਿਕਸ਼ਨ ਸੈਂਟਰ ਨੇ ਓਟ ਸੈਂਟਰ ਨੇ ਸਾਡੇ ਸਾਡੇ ਪ੍ਰੋਪਰ ਚੱਲਦੇ ਨੇ, 1 ਲੱਖ ਬੰਦਾ ਸਾਡੇ ਕੋਲ ਨਵਾਂ ਜਿਹੜਾ ਟ੍ਰੀਟਮੈਂਟ ਦੇ ਵਿੱਚ ਵੀ ਆਇਆ, ਠੀਕ ਹੈ ਨਾ। ਅਤੇ ਜੇ ਠੇਕੇ ਦਿੱਲੀ ਕਿਹੜਾ ਨਹੀਂ ਖੋਲ੍ਹੇ ਜਾਂ ਹਰਿਆਣੇ ਨੇ ਕਿਹੜਾ ਨਹੀਂ ਖੋਲ੍ਹੇ, ਸਾਡੇ ਨਾਲ ਪਹਿਲਾਂ ਖੋਲ੍ਹੇ ਨੇ ਜਾਂ ਬਾਕੀ ਸਟੇਟਾਂ ਨੇ ਖੋਲ੍ਹੇ ਨੇ, ਲੇਕਿਨ ਇਹ ਤਾਂ ਵਿਰੋਧੀਆਂ ਦਾ ਆਇਆ ਵੀ ਇਹਨਾਂ ਨੂੰ ਬਿਲਕੁਲ ਅਸੀਂ ਸਾਹ ਘੁੱਟਦੀ ਪੰਜਾਬ ਦੀ ਆਤਮਾ ਦਾ, ਲੇਕਿਨ ਜਿਹੜੇ ਜਿਹੜੀ ਲੀਗਲਾਈਜ਼ ਹੈ ਇਲੀਗਲ ਤਾਂ ਨਹੀਂ ਸ਼ਰਾਬ, ਪਹਿਲਾਂ ਬੰਦ ਕੀਤਾ ਬੰਦ ਹੀ ਕਰਦੇ, ਸ਼ਰਾਬ ਦਾ ਕੰਮ ਲੋਕਾਂ ਨੂੰ ਲੋੜ ਹੀ ਨਹੀਂ ਸੀ ਠੇਕੇ ਤੋਂ ਰੱਖਣ ਦੀ, ਠੀਕ ਹੈ ਨਾ।
ਦੁਨੀਆ ਦੇ ਵਿੱਚ ਇਹ ਆਚਾਰਾਂ ਨੂੰ ਮਜ਼ਬੂਤ ਕਰਦੇ ਤੇ ਇੱਥੇ ਆਪਾਂ ਨੂੰ ਉਹਦੇ ਕੀ ਇਤਰਾਜ਼ ਹੈ ਕੋਈ ਕਿਸੇ ਨੂੰ ਜਿਹੜੀ ਹੋਮ ਡਿਲੀਵਰੀ ਸੀ ਟੋਟਲੀ ਮੈਂ ਉਹਦੇ ਖਿਲਾਫ਼ ਹਾਂ ਸਾਡੀ ਸਾਰੀ ਕੈਬਨਿਟ ਖਿਲਾਫ਼ ਹੈ ਸਾਡੇ ਸੀਐਸ ਸਾਹਿਬ ਨੇ ਇਸ ਗੱਲ ਦਾ ਅਸੀਂ ਕੱਲ੍ਹ ਨੂੰ ਸੋਮਵਾਰ ਦੀ ਮੀਟਿੰਗ ਹੋਣੀ ਉਹ 'ਚ ਫੈਸਲਾ ਹੋ ਜਾਏਗਾ ਅਸੀਂ ਹੋਮ ਡਿਲੀਵਰੀ ਬਿਲਕੁਲ ਨਹੀਂ ਆਉਣਾ ਅਸੀਂ ਮੈਂ ਤੁਹਾਨੂੰ ਅੱਜ ਕਹਿੰਦਾ ਲਿਖੀ ਦੇ ਵਿਚਾਰ ਨਹੀਂ ਹੋਣੀ ਚਾਹੀਦੀ लेकिन से तो सर जाते जाते आखिरी सवाल थोड़े तो जरूर समझना चाहवागा भी इस पूरे मैं शुरुआती मेरा सवाल सी अपनी कारगुजारी ते अपने अनुभव तो इन्हों पिछले पौने दो महीनों के वक्फे दौरान तुसी जो सिख्या है या सेहत विभाग के विच जिहड़े एडवांसिस होए ने वो एक मजबूरी के चलद्या होए थोनू लगता भी आने वाले एक लंबे समय तक पंजाब का हुण जिहड़ा सेहत महकमे का जिहड़ा ढांचा है या सेहत सेवावां दा जिहड़ा नाल जुड़े हुए जिहड़ी इंफ्रास्ट्रक्चर है ਉਹਦੀ ਅਪਗ੍ਰੇਡੇਸ਼ਨ ਇੱਕ ਬਹੁਤ ਆਪਾਂ ਕਹਿ ਸਕਦੇ ਸਿਲਵਰ ਲਾਈਨਿੰਗ ਦੀ ਤਰ੍ਹਾਂ ਹੈ ਵੀ ਇਹ ਹੋਈ ਜਿਵੇਂ ਤਤਪੜ ਅਤੇ ਹੋ ਤਾਂ ਗਈ ਹੈ ਲੇਕਿਨ ਆਉਣ ਵਾਲੇ ਲੰਬੇ ਸਮੇਂ ਤੱਕ ਇਸਦਾ ਫਾਇਦਾ ਹੋਣ ਵਾਲਾ ਹੈ ਅਤੇ ਤੁਹਾਡੇ ਲਈ ਇੱਕ ਬਲੈਸਿੰਗ ਇਨ ਡਿਸਗਾਇਸ ਇਹ ਸਾਬਤ ਹੋ ਰਹੀ ਹੈ ਕਿਤੇ ਨਾ ਕਿਤੇ ਤੁਹਾਨੂੰ ਤਾਂ ਲਾਹਾ ਪੂਰੇ ਪੰਜਾਬ ਨੂੰ ਪੰਜਾਬ ਦੀ ਜਨਤਾ ਨੂੰ ਆਉਣ ਵਾਲੇ ਬਹੁਤ ਸਮੇਂ ਤੱਕ ਮਿਲੇਗਾ ਜਿਹੜੇ ਵੀ ਚੁਸਤ ਦਰੁਸਤ ਕੰਮ ਪਿਛਲੇ 1.5-2 ਮਹੀਨੇ 'ਚ ਹੋਏ ਨੇ ਦੇਖੋ ਪਹਿਲੀ ਗੱਲ ਤਾਂ ਲੱਖੀ ਜੀ ਇੱਦਾਂ ਹੈ ਕਿ ਵੀ ਅਸੀਂ ਹੁਣ ਪੰਜਾਬ ਦੇ ਲੋਕਾਂ ਨੂੰ ਧੰਨਵਾਦ ਕਰਦੇ ਹਾਂ ਉਹਨਾਂ ਨੇ ਬਹੁਤ ਜਾਣੀ ਕਿ 96-97% ਲੋਕਾਂ ਨੇ ਇਸ ਗੱਲ ਨੂੰ ਬੜਾ ਕਬੂਲ ਲਿਆ ਅਤੇ ਇਸ ਗੱਲ ਨੇ ਸਾਡੇ ਜਿਹੜੇ ਸਰਕਾਰ ਦੇ ਆਦੇਸ਼ ਦੀ ਪਾਲਣਾ ਕੀਤੀ 2-3% ਲੋਕਾਂ ਨੂੰ ਹੁੰਦਾ ਫਿਰ ਸਾਡੀ ਸਰਕਾਰ ਨੇ ਜਿਹੜੀ ਪ੍ਰੋਕਿਓਰਮੈਂਟ ਸਾਡੇ ਵਾਸਤੇ ਬਹੁਤ ਵੱਡਾ ਇੱਕ ਮੁੱਦਾ ਸੀ ਕਿ 1,35,000 ਲੱਖ ਟਨ ਜਿਹੜੀ ਹੁੰਦੀ ਹੈ ਕਣਕ ਦੀ ਜਿਹੜੀ ਪ੍ਰੋਕਿਓਰਮੈਂਟ ਹੋਈ ਪ੍ਰੋਪਰ ਟਾਈਮ 'ਤੇ ਹੋਈ ਲੋਕਾਂ ਨੂੰ ਪ੍ਰੋਪਰ ਮੰਡੀਆਂ 'ਚ ਸ਼ਾਮ ਨੂੰ ਵਾਪਸ ਆਉਂਦੇ ਰਹੇ ਅਤੇ ਪ੍ਰੋਪਰ ਉਹਨੂੰ ਕਿਸਾਨ ਨੂੰ ਪੈਸਾ ਮਿਲਿਆ ਸਹੀ ਸਮੇਂ 'ਤੇ ਕੰਮ ਹੋਇਆ ਦੂਜਾ ਜਦੋਂ ਹੈਲਥ ਵਾਲੀ ਗੱਲ ਆ ਅਸੀਂ ਇੱਕ ਸਰਬੱਤ ਸਿਹਤ ਬੀਮਾ ਯੋਜਨਾ ਸਟਾਰਟ ਕੀਤੀ ਸੀ ਸਾਡੀ ਜਿਹੜੀ ਇੱਕ ਆਯੁਸ਼ਮਾਨ ਭਾਰਤ ਜਿਹੜੀ ਸਕੀਮ ਆ ਸੈਂਟਰ ਦੀ ਉਹ ਸਿਰਫ 14,86,000 ਪਰਿਵਾਰ ਕਵਰ ਹੋਏ ਸੀ ਪਰ ਅਸੀਂ 45,90,000 ਪਰਿਵਾਰ ਨੂੰ ਉਹ ਸਕੀਮ ਦਾ ਲਾਭ ਦਿੱਤਾ ਅਸੀਂ 311 ਕਰੋੜ ਰੁਪਇਆ ਪ੍ਰੀਮੀਅਮ ਪੇ ਕੀਤਾ ਔਰ 311 ਕਰੋੜ ਦੇ ਤੋਂ ਬਾਅਦ ਅਸੀਂ ਥੋੜ੍ਹੇ ਦਿਨ ਪਰਸੋਂ ਤੱਕ 270 ਕਰੋੜ ਰੁਪਈਏ ਦਾ ਅਸੀਂ ਜਿਹੜਾ ਲੋਕਾਂ ਦਾ ਅਸੀਂ ਉਹ 'ਚ ਬਚਾਇਆ ਬਾਈਪਾਸ ਸਰਜਰੀਆਂ ਹੋਈਆਂ ਨੀ ਰਿਪਲੇਸਮੈਂਟ ਹੋਈ ਲੋਕਾਂ ਦੇ ਕੈਂਸਰ ਦੇ ਓਪਰੇਸ਼ਨ ਹੋਏ ਬਹੁਤ ਸਾਰੇ ਸਰਜਰੀਆਂ ਹੋਰ ਜਿੰਨੇ ਵੀ ਲੋਕ ਜਿਹੜੇ ਖਰਚ ਕਰਦੇ ਸੀ ਉਹ ਸਾਰੇ ਪੈਸੇ ਲੋਕਾਂ ਦੇ ਬਚਾਏ ਔਰ ਜੇ ਬਾਈ ਦੀ ਵੇ ਇਹ ਕਰੋਨਾ ਦਾ ਪ੍ਰਕੋਪ ਨਾ ਹੁੰਦਾ ਤਾਂ ਮੈਂ ਇਹ ਗਰੰਟੀ ਕਰਦਾ ਅਸੀਂ 400 ਕਰੋੜ ਤੱਕ ਦਾ ਜਿਹੜਾ ਇਸ ਚੀਜ਼ ਨਾਲ ਲੋਕਾਂ ਦਾ ਫਾਇਦਾ ਕਰਨਾ ਸੀ ਪਲੱਸ ਸਾਡੇ ਜਿਹੜਾ ਜਿੰਨਾ ਪੈਸੇ ਰਿਵਰਸਮੈਂਟ ਸਾਨੂੰ ਆਉਣੀ ਸੀ ਇੰਸ਼ੋਰੈਂਸ ਕੰਪਨੀ ਤੋਂ ਉਹਦੇ ਨਾਲ ਅਸੀਂ ਆਪਣੇ ਹੋਸਪਿਟਲ ਨੂੰ ਅਪਗ੍ਰੇਡ ਕਰਨਾ ਸ਼ੁਰੂ ਕਰਤਾ ਸੀ ਇਹ ਸਾਡਾ ਕੰਟੀਨਿਊ ਚੱਲ ਰਿਹਾ ਸੀ ਔਰ ਦੂਜੀ ਗੱਲ ਹੈ ਵੀ ਇਹ ਤੁਹਾਡੀ ਗੱਲ ਪੱਕੀ ਅਸੀਂ ਦੋ ਸਾਡੇ ਸੂਬੇ ਦੇ ਮੁੱਖ ਮੰਤਰੀ ਦੀਆਂ ਪ੍ਰਾਇਰਟੀਆਂ ਨੇ ਹੈਲਥ ਅਤੇ ਐਜੂਕੇਸ਼ਨ ਔਰ ਦੋਨਾਂ ਗਰਾਊਂਡ ਦੇਖੋ ਸਾਡਾ ਔਨਲਾਈਨ ਵੀ ਸਟਾਰਟ ਕੰਮ ਹੋ ਗਿਆ ਕਿ ਬੁੱਕਸ ਪੜ੍ਹਾਉਣ ਦਾ ਪਲੱਸ ਹੋਰ ਵੀ ਬੜੇ ਅੱਛੇ ਅਸੀਂ ਉਹਦੇ ਫੈਸਲੇ ਲਏ ਨੇ ਇਸ ਤਰ੍ਹਾਂ ਹੀ ਹੈਲਥ ਦੇ ਵਿੱਚ ਹੈਲਥ ਦੇ ਵਿੱਚ ਦੇਖੋ ਮੈਡੀਸਨ ਜਿਹੜੀ ਅੱਗੇ ਕਹਿੰਦੇ ਸੀ ਹੋਸਪਿਟਲ ਮਿਲਦੀ ਨਹੀਂ ਗਰੰਟੀ ਕਰਦੀ 100 ਮੈਡੀਸਨ ਤੁਹਾਨੂੰ ਉੱਥੇ ਜਿਹੜੀ ਫਰੀ ਆ ਉਹ ਮਿਲੇਗੀ 90% ਮੈਡੀਸਨ ਉੱਥੋਂ ਮਿਲਦੀਆਂ ਨੇ ਜੇ ਨਹੀਂ ਮਿਲਦਾ ਐਸ ਐਮ ਓ ਦੀ ਡਿਊਟੀ ਹੈਗੀ ਉਹ ਉੱਥੋਂ ਪਰਚੇਜ ਕਰਕੇ ਦੇਵੇ ਅਤੇ ਉਹਦਾ ਆਪਣੇ ਜਿਹੜਾ ਡਿਊਜ਼ਲ ਚਾਰਜ ਤੋਂ ਪੇਮੈਂਟ ਕਰੇ ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅਸੀਂ ਬੜੇ ਵੱਡੇ ਪੱਧਰ ਲੱਗੇ ਹੋਏ ਹਾਂ ਹੁਣ ਜਿਹੜੀ ਸਭ ਤੋਂ ਵੱਡੀ ਦਿੱਕਤ ਜਿਹੜੀ ਆ ਉਹ ਸੈਂਪਲਿੰਗ ਦੇ ਸਾਰੇ ਵਾਰਡ 'ਚ ਆਈ ਹੈ ਪਰ ਅਸੀਂ ਇਹਨੂੰ ਦੂਰ ਕਰ ਦਿਆਂਗੇ ਗਾਹਾਂ ਵਾਸਤੇ ਇਹਦਾ ਐਡਾ ਕੁ ਸਿਸਟਮ ਬਣਾ ਦਾਂਗੇ ਕਿ ਸ਼ਾਮ ਨੂੰ ਇੱਕ ਲੈਬ ਇੰਨੀ ਪਾਵਰ ਵਾਲੀ ਹੋ ਗਈ 3,000 ਸੈਂਪਲ ਘੱਟੋ ਘੱਟ ਇੱਕ ਲੈਬ ਦੇ ਸ਼ਾਮ ਨੂੰ ਹੋਵੇ ਅਤੇ ਅਸੀਂ ਲੈਬ ਦੀ ਗਿਣਤੀ ਵਧਾ ਰਹੇ ਹਾਂ ਮੈਡੀਕਲ ਕਾਲਜ ਅਸੀਂ 3 ਇੱਕ ਮੋਹਾਲੀ ਵਾਲਾ ਇਸ ਤਰ੍ਹਾਂ ਸਟਾਰਟ ਹੋਜੂਗਾ 2 ਆਪਣਾ ਹੁਸ਼ਿਆਰਪੁਰ ਅਤੇ ਕਪੂਰਥਲਾ ਹੋ ਜਾਣਗੇ 3 ਮੈਡੀਕਲ ਕਾਲਜ ਜਿਹੜੇ ਸਾਡੇ ਬਣਨਗੇ ਤਾਂ ਜਿਹੜਾ ਸਟਾਫ ਦੀ ਕਮੀ ਹੈਗੀ ਆ ਡਾਕਟਰਾਂ ਦੀ ਕਮੀ ਹੈਗੀ ਆ ਉਹਨੂੰ ਪੂਰਾ ਕਰਨ ਵਾਸਤੇ ਜਿਹੜੇ ਸਹਾਈ ਹੋਣਗੇ ਇਹ ਅਸੀਂ ਹੌਲੀ ਹੌਲੀ ਅਸੀਂ 2.5 ਲੱਖ ਕਰੋੜ ਦਾ ਕਰਜ਼ਾ ਲੈ ਕੇ ਤੁਰੇ ਸੀਗੇ ਜੋ ਸਾਨੂੰ ਸਰਕਾਰ ਸਾਡੇ ਹਵਾਲੇ ਹੋਈ ਹੈ ਪਰ ਅੱਜ ਅਸੀਂ ਗੱਡੀ ਪੂਰੀ ਲੈਣ 'ਤੇ ਲੈ ਆਏ ਸੀ ਕੁਦਰਤੀ ਜੋ ਸਾਡਾ ਸਾਰਾ ਸਿਸਟਮ ਬਣਨਾ ਸ਼ੁਰੂ ਹੋਇਆ ਤਾਂ ਇਹ ਕਰੋਨਾ ਆ ਗਿਆ ਕਰੋਨਾ ਦੀ ਕੋਈ ਕਿਸੇ ਨੂੰ ਪਤਾ ਨਹੀਂ ਡੈਫੀਨੇਸ਼ਨ ਵੀ ਕਰੋਨਾ ਕੀ ਚੀਜ਼ ਹੈ ਲੇਕਿਨ ਅੱਜ ਕਰੋਨਾ ਨੇ ਸਾਰੇ ਸੰਸਾਰ ਨੂੰ ਆਪਣੀ ਗ੍ਰਿਫਤ 'ਚ ਲਿਆ ਹੋਇਆ ਪਰ ਅਸੀਂ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਬਾਬਾ ਦੇ ਨਾਨਕ ਦੀ ਕਿਰਪਾ ਰਹੇ ਜਿਹਦਾ ਲੰਗਰ ਵੀ ਅੱਜ ਦੇਖੋ ਪੂਰੇ ਵਾਰਡ 'ਚ ਮਸ਼ਹੂਰ ਹੈ ਅੱਜ ਲੰਗਰ ਉਹਦੀ ਪਰੰਪਰਾ ਇੱਥੇ ਇਕੱਲੇ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਪੂਰੇ ਵਾਰਡ ਦੇ ਵਿੱਚ ਹੀ ਲੋਕ ਮੰਨਦੇ ਨੇ ਇਸ ਗੱਲ ਨੂੰ ਕਿ ਜਿਹੜਾ ਇਹ ਸਿੱਖਾਂ ਦਾ ਜਿਹੜਾ ਸਿੱਖ ਧਰਮ ਹੈ ਇਹਦੀ ਮਰਿਆਦਾ ਕਿੰਨੀ ਵਧੀਆ ਹੈਗੀ ਹੈ ਉਹ ਲੋਕਾਂ ਨੇ ਇਸ ਗੱਲ ਨੂੰ ਸੁਣਾ ਹੈ ਅਤੇ ਇਸ ਕਰਕੇ ਹਰ ਚੀਜ਼ ਪੱਖੋਂ ਅੱਜ ਪੰਜਾਬ ਦੇ ਕਿਸਾਨ ਦਾ ਸਾਡੀ ਵੱਡਾ ਪਲੱਸ ਪੁਆਇੰਟ ਕੀ ਹੈ ਕਿ ਅਸੀਂ ਕੰਟਰੀ ਦੇ ਸਭ ਤੋਂ ਮੇਜਰ ਸਪਲਾਇਰ ਹਾਂ ਫੂਡ ਜਿਹੜੇ ਫੂਡ ਦੇ ਔਰ ਸਾਡੀ ਕੰਟਰੀ ਵਿੱਚ 55% ਇਕੱਲਿਆਂ ਦੀ ਹੈਗੀ ਹੈ
ਕਹਿ ਲਓ ਝੋਨਾ ਆਏਗਾ ਤਾਂ ਫਿਰ ਸਾਡੀ ਕੰਟਰੀਬਿਊਸ਼ਨ 55% ਆਏਗੀ, 55% ਝੋਨਾ ਅਸੀਂ ਇਕੱਲੇ ਪੈਦਾ ਕਰਦੇ ਹੈਗੇ। ਤੇ ਇਹ ਇਹ ਚੀਜ਼ਾਂ ਸਾਨੂੰ ਬਚਾਉਣਗੀਆਂ ਜਦੋਂ ਸਾਨੂੰ ਕਾਫੀ ਅੱਛੇ ਟੈਕਸ ਆਉਣਗੇ, ਪਲੱਸ ਸਾਡੇ ਜਿਹੜਾ ਇੱਥੋਂ ਲੋਕਲ ਜਿਹੜਾ ਆਰਥਿਕ ਢਾਂਚਾ ਉਹਨੂੰ ਮਜ਼ਬੂਤ ਕਰਨ ਵਾਸਤੇ ਹੋਣਗੀਆਂ। ਅਸੀਂ ਇੰਡਸਟਰੀ ਵਾਸਤੇ 4 ਪਾਰਕ ਜਿਹੜੀ ਅਸੀਂ ਫੈਸਲਾ ਕੀਤਾ, ਫਤਿਹਗੜ੍ਹ ਸਾਹਿਬ, ਬਠਿੰਡਾ ਅਤੇ ਦੋ ਆਪਣਾ ਰਾਜਪੁਰਾ ਅਤੇ ਪਲੱਸ ਇੱਕ ਹੋਰ ਹੈਗਾ, ਇਹ 4 ਪਾਰਕ ਜੋ ਤਿਆਰ ਹੋਣਗੇ ਤਾਂ ਇੰਡਸਟਰੀ ਵੀ ਪ੍ਰਮੋਟ ਹੋ ਜਾਏਗੀ ਅਤੇ ਸਾਨੂੰ ਅਸੀਂ ਇੱਥੇ ਲੋਕਲ ਨੌਜਵਾਨਾਂ ਵਾਸਤੇ ਰੁਜ਼ਗਾਰ ਵੀ ਪੈਦਾ ਕਰ ਲਾਂਗੇ। ਅੱਜ ਜਿਹੜੀ ਅਸੀਂ ਬਹੁਤ ਸਾਰੀਆਂ ਕਮੀਆਂ ਦੂਰ ਹੋਣੀਆਂ ਸ਼ੁਰੂ ਹੋ ਗਈਆਂ, ਪਰ ਸਾਡਾ ਬਹੁਤ ਸਾਰਾ ਜਿਹੜਾ ਬਜਟ ਸੀਗਾ ਉਹ ਇਸ ਪਾਸੇ ਹੁਣ ਖਰਚ ਹੋਇਆ, ਪਰ ਇਹ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ। ਸਾਨੂੰ ਪਰਵਾਹ ਕੀ ਹੈ ਕਿ ਸਾਡੇ ਇਲਾਕੇ ਦੇ, ਸਾਡੇ ਸੂਬੇ ਦੇ ਲੋਕ ਤੰਦਰੁਸਤ ਰਹਿਣ, ਸਿਹਤਮੰਦ ਰਹਿਣ, ਇਹ ਸਾਡਾ ਟਾਰਗੇਟ ਹੈ। ਆਖਰੀ ਸਵਾਲ, ਡਾਕਟਰਾਂ ਦੀਆਂ ਤਨਖਾਹਾਂ, ਸਿਹਤ ਸੇਵਾ ਜਿਹੜੇ ਵਰਕਰ ਹੈਗੇ ਨੇ ਉਹਨਾਂ ਦੀਆਂ ਤਨਖਾਹਾਂ ਬੇਸ਼ੱਕ ਤੁਸੀਂ ਰਿਵਾਈਜ਼ ਕੀਤੀਆਂ ਨੇ ਕੁਛ ਦੀ ਇਸ ਚੱਲਦੇ ਆਪਾਤਕਾਲ ਦੇ ਵਿੱਚ ਵੀ ਰਿਵਾਈਜ਼ ਹੋਈਆਂ ਨੇ, ਲੇਕਿਨ ਹਜੇ ਵੀ ਅਸੀਂ ਆਪਣੇ ਗੁਆਂਢੀ ਸੂਬਿਆਂ ਤੋਂ ਜਾਂ ਕਈ ਸੂਬਿਆਂ ਤੋਂ ਬਹੁਤ ਥੱਲੇ ਹਾਂ। ਬਤੌਰ ਇੱਕ ਸਿਹਤ ਮੰਤਰੀ, ਤੁਹਾਨੂੰ ਲੱਗਦਾ ਹੈ ਜਾਂ ਤੁਸੀਂ ਮੰਨਦੇ ਹੋ ਵੀ ਸਿਹਤ ਸੇਵਾਵਾਂ ਨਾਲ ਜੁੜੇ ਜਿੰਨੇ ਵੀ ਪੱਖ ਨੇ ਉਹ ਡਾਕਟਰਾਂ ਤੋਂ ਸ਼ੁਰੂ ਹੁੰਦੇ ਆ ਅਤੇ ਥੱਲੜੇ ਲੈਵਲ ਤੱਕ ਜਾਂਦਾ ਹੈ, ਉਹਨਾਂ ਦੀ ਜਿਹੜੀ ਸੈਲਰੀਜ਼, ਉਹਨਾਂ ਦੇ ਸਕੇਲਸ ਹੈ, ਉਹਨਾਂ ਦੇ ਵਿੱਚ ਰਿਵੀਜ਼ਨ ਹੋਣੀ ਚਾਹੀਦੀ ਹੈ। ਬੇਸ਼ੱਕ ਅੱਜ ਨਾ ਹੋਏ, ਲੇਕਿਨ ਸਰਕਾਰਾਂ ਨੂੰ ਇਹਨਾਂ ਸੇਵਾਵਾਂ ਨੂੰ ਹੁਣ ਪ੍ਰਾਥਮਿਕਤਾ 'ਤੇ ਲਿਆਉਣਾ ਪਏਗਾ ਅਤੇ ਆਪਣੇ ਆਪ ਨੂੰ ਘੱਟੋ ਘੱਟ ਹਰਿਆਣਾ ਜਾਂ ਹੋਰ ਕੇਰਲਾ ਵਰਗੇ ਸੂਬਿਆਂ ਤੋਂ ਬੈਟਰ, ਜਦ ਤੱਕ ਅਸੀਂ ਇਨਸੈਂਟਿਵ ਨਹੀਂ ਦਾਂਗੇ ਤਦ ਤੱਕ ਸਾਡਾ ਹੈਲਥ ਜਿਹੜਾ ਸਿਸਟਮ ਹੈ ਜੋ ਕਿ ਇੱਕ ਬੇਸਿਕਲੀ ਸਰਵਿਸ ਹੈ, ਸੇਵਾ ਹੈ, ਉਹ ਸੇਵਾ ਨੇ ਹਿਊਮਨ ਰਿਸੋਰਸ 'ਤੇ ਡਿਪੈਂਡ ਕਰਨਾ ਅਤੇ ਜੋ ਹਿਊਮਨ ਰਿਸੋਰਸ ਚੰਗਾ ਪੇਡ ਹੋਏਗਾ ਉਹ ਕਰੇਗਾ। ਤਾਂ ਮੈਨੂੰ ਲੱਗਦਾ ਵੀ ਬੀਂਗ ਅ ਹੈਲਥ ਮਿਨਿਸਟਰ ਤੁਸੀਂ ਰਿਕਮੈਂਡ ਕਰੋਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਅਪਗ੍ਰੇਡ ਕੀਤਾ ਜਾਵੇ ਜਿਵੇਂ ਤੁਹਾਡੀ ਟ੍ਰੈਜਰੀ ਇਸ ਨੂੰ ਅਫੋਰਡ ਕਰ ਸਕਦੀ ਹੈ। ਦੇਖੋ, ਪਹਿਲੀ ਗੱਲ ਤਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਡਾਕਟਰ ਦਾ ਸਿਰਫ 15,000-18,000 ਰੁਪਏ ਜਿਹੜਾ ਬੰਦਾ ਮੈਡੀਕਲ ਅਫਸਰ ਭਰਤੀ ਹੁੰਦਾ ਸੀ, ਅਸੀਂ ਉਦੋਂ ਪਹਿਲੇ ਦਿਨ 45 ਅਤੇ 50 ਦੇ ਸੈੱਟ ਕੀਤਾ। ਅਸੀਂ ਜਿਹੜਾ MD ਹੈਗਾ ਉਹਦੀ ਤਨਖਾਹ 70,000 ਤੋਂ 1,00,000 ਰੁਪਏ ਤੱਕ ਜਿਹੜਾ ਸਰਜਨ ਦੀ ਤਨਖਾਹ ਦਿੱਤੀ ਹੈਗੀ ਹੈ। ਅਸੀਂ ਉਸ ਤੋਂ ਬਾਅਦ ਜਿਹੜੇ ਸਾਡੇ ਸਟਾਫਾ ਨਰਸੀ ਆ ਉਹਨਾਂ ਦੇ ਪ੍ਰੋਵਿਸ਼ਨ ਪੇਡ ਸੀ ਜਾਂ ਹੋਰ ਸੀ ਕਈ ਗੱਲਾਂ, ਅਸੀਂ ਹੌਲੀ ਹੌਲੀ ਦੇਖੋ ਬਾਕੀ ਵੀ ਇੱਕ ਦਿਨ ਕੁਛ ਨਹੀਂ ਹੁੰਦਾ, ਲੇਕਿਨ ਮੈਂ ਮੇਰਾ ਦਿਲ ਕਰਦਾ ਜਿਹੜੀ ਆਸ਼ਾ ਵਰਕਰ ਹੈ ਸਭ ਤੋਂ ਫਰੰਟ ਲਾਈਨ 'ਤੇ ਜਾ ਕੇ ਲੜਦੀ ਹੈਗੀ ਹੈ ਕਿ ਮੈਂ ਉਹਨੂੰ ਪੂਰੀ ਤਨਖਾਹ ਦੇਵਾਂ। ਜਿਹੜਾ ਬੰਦਾ ਜਿੰਨੀ ਯੋਗਤਾ ਰੱਖਦਾ, ਦੇਖੋ ਡਾਕਟਰ ਨੂੰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਜਿਹੜਾ ਮੈਡੀਕਲ ਅਫਸਰ ਹੈ ਉਹਦੀ ਸਟਾਰਟਿੰਗ ਪੇ 75,000 ਰੁਪਏ ਦੇਣੀ ਚਾਹੀਦੀ, ਓਨਲੀ ਸਿੰਪਲ ਮੈਡੀਕਲ ਅਫਸਰ। ਜਿਹੜਾ ਸਰਜਨ ਹੈਗਾ ਉਹਦੀ 1,25,000 ਤੋਂ ਥੱਲੇ ਸਾਡੇ ਲਈ ਨਹੀਂ ਚਾਹੀਦੀ ਜੇ ਤੁਸੀਂ ਸਹੀ ਬਣੇ। ਅੱਜ ਸਾਨੂੰ ਚੰਗੇ ਗੁੱਡ ਪੇ ਮਾਸਟਰ ਬਣਨਾ ਪਏ, ਸਾਨੂੰ ਲੋਕਾਂ ਦੇ ਜਿਹੜੇ ਸਾਡੇ ਬੱਚੇ ਬੜੇ ਇੰਟੈਲੀਜੈਂਟ ਨੇ ਉਹਨਾਂ ਦੀ ਯੋਗਤਾ ਅਨੁਸਾਰ ਸਾਨੂੰ ਤਨਖਾਹ ਦੇਣੀਆਂ ਬਣਦੀਆਂ ਨੇ, ਪਰ ਸੂਬੇ ਦਾ ਆਰਥਿਕ ਸਾਰਾ ਅਤੇ ਸੂਬੇ ਦੀ ਬਾਕੀ ਸਾਰੀ ਜਦੋਂ ਅਸੀਂ ਦੇਖਦੇ ਹਾਂ ਸਥਿਤੀ, ਉਦੋਂ ਫਿਰ ਸਾਰਿਆਂ ਦੇ ਹੱਥ ਬੰਨੇ ਜਾਂਦੇ ਨੇ, ਪਰ ਅਸੀਂ ਫਿਰ ਵੀ ਨਾਲ ਦੀ ਨਾਲ ਕੁਛ ਨਾ ਕੁਛ ਵਧਾਉਂਦੇ ਰਹਾਂਗੇ। ਅਸੀਂ ਆਪਣੇ ਬੱਚਿਆਂ ਨੂੰ ਇੱਕ ਅੱਛੇ ਪੱਧਰ 'ਤੇ ਲੈ ਕੇ ਜਾਵਾਂਗੇ, ਔਰ ਬੱਚਿਆਂ ਨੂੰ ਮੈਂ ਬੇਨਤੀ ਵੀ ਕੀਤੀ ਕਿ ਤੁਹਾਨੂੰ ਬਈ ਇਹ ਜਿਹੜਾ ਤੁਹਾਨੂੰ ਅਸੀਂ ਤਰ੍ਹਾਂ ਰਿਵਾਈਜ਼ ਕੀਤੀ ਹੈ ਕੋਈ ਇਹ ਤੁਹਾਡੇ 'ਤੇ ਆਸਾਨ ਨਹੀਂ ਕੀਤਾ, ਤੁਹਾਡੀ ਅਸੀਂ ਮਾੜੀ ਜਿਹੀ ਹੌਸਲਾ ਅਫਜਾਈ ਕੀਤੀ ਹੈ, ਸਿਰ 'ਚੋਂ ਪੂਰੀ ਕੱਤਣ ਵਾਲੀ ਗੱਲ ਹੈ, ਪਰ ਤੁਸੀਂ ਉਹਨੂੰ ਵੈਲਕਮ ਕੀਤਾ, ਇਸ ਗੱਲ ਨੂੰ ਚੰਗਾ ਸਮਝਿਆ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਕਿਉਂਕਿ ਇਸ ਵੇਲੇ ਜਿਹੜਾ ਸਾਡਾ ਟਾਰਗੇਟ ਆ ਕਰੋਨਾ ਹੈਗਾ, ਲੇਕਿਨ ਉਹਨਾਂ ਬੱਚਿਆਂ ਨੂੰ ਮੈਂ ਵਿਸ਼ਵਾਸ ਦਵਾਉਣਾ ਹੈ ਕਿ ਜਿਵੇਂ ਜਿਵੇਂ ਸੂਬੇ ਦੀ ਹਾਲਤ ਸੁਧਰੀ ਜਾਏਗੀ ਤੇ ਉੱਥੇ ਅਸੀਂ ਉਹਨਾਂ ਦਾ ਜਿਹੜਾ ਆਤਮ ਵਿਸ਼ਵਾਸ ਵੀ ਵਧਾਵਾਂਗੇ ਅਤੇ ਪਲੱਸ ਜੋ ਉਹਨਾਂ ਦੇ ਬਣਦੇ ਭੱਤੇ ਨੇ ਜਾਂ ਤਨਖਾਹ ਨੇ ਉਹਦੇ 'ਚ ਵੀ ਇਜਾਫਾ। ਚਲੀ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੇ ਤੁਸੀਂ ਬੜੇ ਇੱਕ ਪ੍ਰੋਮਿਸਿੰਗ ਨੋਟ ਤੇ ਗੱਲਬਾਤ ਨੂੰ ਖਤਮ ਕੀਤਾ ਹੈ, ਕਿਉਂਕਿ ਜੇ ਅੱਜ ਅਰਥਚਾਰਾ ਇਜਾਜ਼ਤ ਨਹੀਂ ਦਿੰਦਾ ਉਸ ਤਰੀਕੇ ਦੀ ਅਪਗ੍ਰੇਡੇਸ਼ਨ ਦੀ, ਸੈਲਰੀਆਂ, ਤਨਖਾਹਾਂ, ਸਕੇਲਸ ਦੀ, ਮੈਨੂੰ ਲੱਗਦਾ ਭਵਿੱਖ ਦੇ ਵਿੱਚ ਇਸਨੂੰ ਇੱਕ ਏਜੰਡੇ ਦੇ ਰੂਪ ਵਿੱਚ ਜੇ ਅੱਗੇ ਰੱਖ ਦਿਓ ਤੇ ਖੁਦ ਬਤੌਰ ਸਿਹਤ ਮੰਤਰੀ ਤੁਸੀਂ ਇਸ ਚੀਜ਼ ਦੇ ਹਾਮੀ ਹੋ, ਤਾਂ ਮੈਨੂੰ ਲੱਗਦਾ ਵੀ ਉਹ ਸਮਾਂ ਜਾਂ ਉਹ ਦਿਨ ਦੂਰ ਨਹੀਂ ਜਦੋਂ ਵੀ ਪੈਸਿਆਂ ਦਾ ਇੰਤਜ਼ਾਮ ਹੋਏਗਾ ਤਾਂ ਇਹ ਸਿਹਤ ਸੇਵਾਵਾਂ ਜਾਂ ਇਹਨਾਂ ਦੇ ਨਾਲ ਜੁੜੇ ਵਰਕਰਾਂ ਨੂੰ, ਟੈਕਨੀਸ਼ੀਅਨਸ ਨੂੰ, ਲੈਬ ਨਾਲ ਜੁੜੇ ਲੋਕਾਂ ਨੂੰ, ਡਾਕਟਰਾਂ ਨੂੰ ਇੱਕ ਅਪਗ੍ਰੇਡੇਸ਼ਨ ਮਿਲੇਗੀ ਜੋ ਕਿ ਉਹਨਾਂ ਦਾ ਹੱਕ ਵੀ ਬਣਦਾ ਹੈ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਆਪਣਾ ਕੀਮਤੀ ਸਮਾਂ ਦੇਣ ਲਈ ਤੇ ਇਸ ਮਹਾਂਮਾਰੀ ਖਿਲਾਫ ਜੰਗ ਦੇ ਵਿੱਚ ਸਾਡੇ ਨਾਲ ਜੁੜਨ ਲਈ। ਧੰਨਵਾਦ।